वेलकम स्टूडेंट्स, बेटा जिहड़ा सी अज आपां पार्ट दे बारे डिस्कशन करनी है करंट ट्रेंड्स इन इनफॉर्मेशन टेक्नोलॉजी। इनफॉर्मेशन टेक्नोलॉजी विच मौजूदा रुझान, मेरे ख्याल च ये सब तो एक पसंदीदा टॉपिक होएगा। मेरा तो बहुत ही पसंदीदा टॉपिक है क्योंकि अजकल का जो वर्ल्ड है, जिस वर्ल्ड असं दुनिया च रह रहे हैं, उस दुनिया से मोबाइल, लैपटॉप, टैबलेट, ये सारिया चीज़ा साढ़े आले दुआले घूम रही हैं। तो यह जो टॉपिक है, पार्ट है, इन चीज़ों ना ही रिलेटिड है। तो मैं वैसे उम्मीद है कि तुम्हें भी बहुत कुछ इस बारे जानकारी होगी क्योंकि अजकल के बच्चे तो बहुत सुपर फास्ट हैं, कि साढ़े पंजाब गवर्नमेंट के बच्चे तो सुपर सुपर फास्ट हो गए हैं। वो इन चीज़ों के बहुत अगे निकल गए हैं। तो फिर भी आप इस पार्ट बारे डिस्कशन करा, तो मैं तुम्हें इस पार्ट बारे कुछ दसागी। सब तो पहला मैं तुम्हें अपनी इंट्रो देना चाहूँगी। बेटा मेरा नाम नीतू गुप्ता है, मैं कंप्यूटर फैकल्टी गवर्नमेंट मॉडल सीनियर सैकेंडरी स्कूल फेस 3B1 तो हाँ। तो अज जिहड़ा सी पाठ पढ़ना है तो 12वीं की जी पंजाब स्कूल सिक्ख्या बोर्ड की पुस्तक है, वह नाम है कंप्यूटर साइंस, पार्ट नंबर 4 है इनफॉर्मेशन टेक्नोलॉजी विच मौजूदा रुझान करंट ट्रेंड्स इन इनफॉर्मेशन टेक्नोलॉजी। बेटा इस पार्ट के असी 4 टॉपिक मेन जिहड़े हैगे ने कवर करने ने। सब तो पहला है इनफॉर्मेशन टेक्नोलॉजी नाल जान पछाण, इंट्रोडक्शन टू इनफॉर्मेशन टेक्नोलॉजी। सेकेंड है बेटा इनफॉर्मेशन टेक्नोलॉजी की परिभाषा, डेफिनेशन ऑफ इनफॉर्मेशन टेक्नोलॉजी। तीसरा है बेटा इनफॉर्मेशन टेक्नोलॉजी दी एप्लीकेशंस, एप्लीकेशंस ऑफ इनफॉर्मेशन टेक्नोलॉजी का मतलब है कि कितने कितने असं यूज करते हाँ, कितने कितने की जरूरत पड़ती है या कि एप्लीकेशंस हैं। तो चौथा जो टॉपिक है साडा वो है इनफॉर्मेशन टेक्नोलॉजी विच मौजूदा रुझान करंट ट्रेंड्स इन इनफॉर्मेशन टेक्नोलॉजी। इन चारों टॉपिक्स को आप कवर करांगे बेटा। इन टॉपिक्स को सुनने तो बाद मैं आस करती हूँ कि जो तुम पेपर क्वेश्चन आते हैं, सपोज डेफिनेशन ही आ गई तो इनफॉर्मेशन टेक्नोलॉजी की, तो किताब च रट्टा मारन नालों बैटर हूँ कि जी अंडरस्टैंडिंग है, तुम्हें बारे की समझिए किमें अपने लफ्जों के चीज़ को डिफाइन करोगे तो वह बहुत ही वधिया गल होंगी। ये टीचर भी खुश हों चैक करने वाला, तो बच्चे भी खुशी होंगी कि मैं समझ आई हुई है, मैं अपनी वर्डिंग्स के आंसर लिख लिया। तो मैं उम्मीद है कि तुम जो इस टॉपिक में इस वीडियो में ध्यान ना सुनोगे तो तुम हर चीज़ थोड़ी जी है वो मैमरी चली जाएगी। वैसे तो इन चीज़ों बारे पता हूँ पर तुम कई बार की करते हो, किताब के रट्टा मारना शुरू कर दो डेफिनेशन को। मैं तुम्हें यही सुझाव देवगी बेटे, चैप्टर चंगी तरह रीड करो, वीडियो में ध्यान ना सुनो, तो अपने आप क्वेश्चन आंसर जोड़े है बनाने की कोशिश करो। उस जी मैमरी है, मतलब यह नहीं होएगा कि तुम 12वीं पास कर जाओगे तो तुम भुल जाओगे, तुम अगे जाके भी जिड़िया चीज़ा तो याद रहनगियाँ, एक परमानेंट मैमरी बन जाती है। ब्रेन पावर थोड़ी होंगी है ना जी, उस रिकॉल आ जाता है जो कित भी चीज़ यूज करते हो ना, तो वह तुम याद आ जाती है कि चीज़ मैं पढ़ी हुई है। तो हूँ आप इस टॉपिक बारे डिस्कशन करते हैं। इंट्रोडक्शन एंड डिफाइनिंग इनफॉर्मेशन टेक्नोलॉजी, इनफॉर्मेशन टेक्नोलॉजी को परिभाषित करना या इस मतलब इस इनफॉर्मेशन टेक्नोलॉजी होंगी की है बेटे, ये की होंगी है, इट इज़ अ टेक्नीक अंडर विच कंप्यूटर्स और अदर फिजिकल डिवाइसिज आर यूज टू क्रिएट, प्रोसैस, सिक्योर एंड एक्सचेंज इलैक्ट्रॉनिक डाटा। इहदा मतलब है कि एक डाटा जिहड़ा हैगा, एक साडे कोल फिगर्स हैगे हैं, उन्हों असी किस तरह प्रोसैस करना है, सिक्योरिटी उहदी, ते एक्सचेंज किवें करना है इलैक्ट्रॉनिक डाटा। एक्सचेंज हुंदा बेटा जिमें आदान प्रदान, जिमें कह लें जिमें हम तुम एक दूजे मेल भेजते हो, तुहानू मेल भेजदा तुसी पढ़ लैंदे हो, कोई SMS तुसी एक दूजे नू करदे हो, दैट इज़ अ एक्सचेंज ऑफ डाटा। तो ये जिहड़ा पॉसीबल है, ये सिर्फ ता ही पॉसीबल है इनफॉर्मेशन टेक्नोलॉजी की बदौलत। जे IT आया तो असी जिहड़ी सी इनफॉर्मेशन एक दूजे नाल सांझी करनी शुरू की, एक्सचेंज करनी शुरू की, आदान प्रदान शुरू किया। तो ये इनफॉर्मेशन टेक्नोलॉजी की एक परिभाषा ही है कि डाटा का एक्सचेंज करना, क्रिएट करना, उन्होंने प्रोसैस करना। अज की जी डेट है वो असी IT ही हर कित यूज हो रहा है, हर डिपार्टमेंट्स, हर किसी जगह पर भी सुन लो तुम IT की सब तो ज़्यादा वैल्यू अजकल बढ़ चुकी है। तो हूँ जोड़ा है इनफॉर्मेशन टेक्नोलॉजी जी हैगी है ऑलमोस्ट एवरी फील्ड, हर फील्ड के यूज हो रही है, जिथे भी कि कंप्यूटर के टेक्नोलॉजी की गल आ जाती है उत्थे ये सारिया चीज़ा जी इंटरकोनैक्टेड होकर सामने आदि हैं। तो उस तो बाद मेरा टॉपिक हैगा साडा एप्लीकेशन ऑफ इनफॉर्मेशन टेक्नोलॉजी। एप्लीकेशन का मतलब है भी कितने कितने असी इस IT नू यूज कर रहे हैं, किस तरह उन्हों का यूज हो रहा है। वैसे तो बेसिकली तुम्हें भी बहुत चीज़ा पता होनी है। सब तो पहला बेटा पहला पॉइंट जो आता है वह आता बिजनेस,
ਦੇਖੋ ਅੱਜ ਦੀ ਡੇਟ 'ਚ ਅਸੀਂ ਕਹਿੰਦੇ ਹਾਂ ਬਹੁਤ ਸਕਸੈਸਫੁਲ ਬਿਜ਼ਨਸਮੈਨ ਹੈ, ਛੋਟੇ ਤੋਂ ਛੋਟਾ ਬੰਦਾ ਵੀ ਬਿਜ਼ਨਸ ਕਰ ਰਿਹਾ ਹੈ, ਇੱਕ ਰੇੜੀ ਲਾਉਣ ਵਾਲੇ ਨੂੰ ਵੀ ਅਸੀਂ ਬਿਜ਼ਨਸ ਹੀ ਕਹਾਂਗੇ। ਠੀਕ ਹੈ, ਹਰ ਇੱਕ ਬੰਦੇ ਦਾ ਆਪਣਾ ਲੈਵਲ ਹੈ ਬਿਜ਼ਨਸ ਕਰਨ ਦਾ, ਪਰ ਅੱਜ ਦੀ ਜਿਹੜੀ ਡੇਟ ਹੈ ਤੁਸੀਂ ਆਪਾਂ ਜੇ ਸਮਾਲ ਲੈਵਲ ਬਿਜ਼ਨਸ ਤੋਂ ਵੀ ਚੱਕੀਏ ਤੇ ਸਮਾਲ ਲੈਵਲ ਬਿਜ਼ਨਸ ਦੇ ਵਿੱਚ ਵੀ ਆਈਟੀ ਯੂਜ਼ ਹੋ ਰਿਹਾ। ਕਿਵੇਂ ਯੂਜ਼ ਹੋ ਰਿਹਾ, ਤੁਸੀਂ ਕਦੇ ਦੇਖਿਆ ਜਿਹੜੇ ਰੇੜੀ ਵਾਲੇ ਹੁੰਦੇ ਉਹਨਾਂ ਨੇ ਵੀ ਆਪਣੇ ਨੰਬਰ ਸਰਕੂਲੇਟ ਕੀਤੇ ਹੋਏ ਆ, ਜਾਂ ਵਟਸਐਪ, ਜਾਂ ਤੁਸੀਂ ਕਿਤੇ ਖਾਣ ਜਾਂਦੇ ਹੋ ਸਪੋਜ਼, ਠੀਕ ਹੈ, ਤੁਹਾਡੇ ਕੋਲ ਖੁੱਲੇ ਪੈਸੇ ਨਹੀਂ ਹੈਗੇ ਤਾਂ ਉਹ ਰੇੜੀ ਵਾਲਾ ਫੜ ਕੇ ਕਹਿ ਦਿੰਦਾ ਮੈਨੂੰ ਪੇਟੀਐਮ ਕਰ ਦਿਓ ਜੀ, ਮੇਰਾ ਸਕੈਨ ਲੈ ਲਓ ਜੀ, ਨਾਲ ਦੀ ਨਾਲ ਮੈਨੂੰ ਤੁਸੀਂ ਗੂਗਲ ਪੇ ਕਰ ਦਿਓ ਜੀ। ਮਤਲਬ ਇੱਕ ਛੋਟੇ ਬਿਜ਼ਨਸ ਦੇ ਵਿੱਚ ਵੀ ਅੱਜ ਜਿਹੜਾ ਹੈਗਾ ਉਹ ਆਈਟੀ ਯੂਜ਼ ਹੋ ਰਹੀ ਹੈ। ਇਨ ਕੀ ਪਹਿਲਾਂ ਕੀ ਹੁੰਦਾ ਸੀ, ਇਹ ਚੀਜ਼ਾਂ ਨਹੀਂ ਹੁੰਦੀਆਂ ਸੀ। ਹੁਣ ਤੁਸੀਂ ਦੇਖੋ ਛੋਟੇ ਤੋਂ ਛੋਟੇ ਰੇੜੀ ਵਾਲੇ ਵੀ ਆਪਣੀ ਐਡਵਰਟਾਈਜ਼ਮੈਂਟ ਦੇ ਰਹੇ, ਸਾਨੂੰ ਪਤਾ ਹੁੰਦਾ ਕਿ ਕਿਹੜੀ ਰੇੜੀ ਕਿੱਥੇ ਖੜਦੀ ਹੈ ਤੇ ਕਿੱਥੇ ਉਹਦੇ ਕੋਲ ਕਿਹੜੀ ਚੀਜ਼ ਮਿਲਦੀ ਹੈ। ਇਹ ਸਾਰਾ ਕੁਝ ਹੀ ਜਿਹੜਾ ਰਿਲੇਟਡ ਹੈ ਸਾਡੇ ਬਿਜ਼ਨਸ ਆਈਟੀ ਇਨਫੋਰਮੇਸ਼ਨ ਨਾਲ ਹੀ ਰਿਲੇਟਡ ਹੈ। ਠੀਕ ਹੈ, ਇਹ ਸਾਰੀਆਂ ਜਿਹੜੀਆਂ ਮਤਲਬ ਅਸੀਂ ਕਹਿ ਸਕਦੇ ਹਾਂ ਸਮਾਲ ਔਰ ਬਿਗ ਬਿਜ਼ਨਸ ਦੇ ਵਿਲ ਨੀਡ ਟੂ ਸਕੇਲ ਆਊਟ ਆ ਪਲਾਨ ਟੂ ਯੂਟੀਲਾਈਜ਼ ਓਪਰਚੁਨਿਟੀ ਬ੍ਰੌਟ ਬਾਈ ਆਈਟੀ। ਇਹ ਸਾਰੀਆਂ ਜਿਹੜੀਆਂ ਓਪਰਚੁਨਿਟੀਜ਼ ਹੈ ਬਿਜ਼ਨਸਮੈਨ ਨੂੰ ਮਿਲੀਆਂ ਨੇ, ਇਹ ਸਿਰਫ ਆਈਟੀ ਦੀ ਬਦੌਲਤ ਹੀ ਹਨ। ਅੱਜ ਅਸੀਂ ਆਪਣੇ ਸਮਾਲ ਲੈਵਲ ਘਰ ਤੋਂ ਹੀ ਇੱਕ ਬਿਜ਼ਨਸ ਨੂੰ ਸਟਾਰਟ ਕਰ ਸਕਦੇ ਹਾਂ ਆਈਟੀ ਨੂੰ ਯੂਜ਼ ਕਰਕੇ। ਹਾਊਸ ਜਿਹੜੇ ਕਹਿ ਦਿੰਦੇ ਆਪਾਂ ਵੀ ਲੇਡੀਜ਼ ਹੈ, ਠੀਕ ਹੈ, ਵਰਕਿੰਗ ਨਹੀਂ ਹੈਗੀਆਂ, ਉਹ ਵੀ ਇੱਕ ਛੋਟੇ ਤੋਂ ਛੋਟਾ ਸਮਾਲ ਜੇ ਚਦਰਾਂ ਹੀ ਵੇਚਣੀਆਂ ਜਾਂ ਕੁੜਤੇ ਹੀ ਵੇਚਣੀਆਂ, ਉਹ ਵੀ ਆਪਣਾ ਬਿਜ਼ਨਸ ਘਰੋਂ ਸਟਾਰਟ ਕਰ ਦਿੰਦੀਆਂ ਨੇ ਆਈਟੀ ਨੂੰ ਯੂਜ਼ ਕਰਕੇ। ਠੀਕ ਹੈ, ਐਡਾ ਵੱਡਾ ਜਿਹੜਾ ਜਿਵੇਂ ਫੇਸਬੁੱਕ ਚੈਨਲ ਬਣਿਆ ਹੋਇਆ, ਹੋਰ ਬਣਿਆ, ਇਹਨਾਂ 'ਤੇ ਸਾਰੀ ਆਪਣੀ ਐਡਵਰਟਾਈਜ਼ਮੈਂਟ ਪਾ ਕੇ ਅਸੀਂ ਇਸ ਤਰ੍ਹਾਂ ਜਿਹੜਾ ਆਈਟੀ ਦਾ ਯੂਜ਼ ਹੈ ਬਿਜ਼ਨਸ ਵਿੱਚ ਲੈ ਕੇ ਆ ਰਹੇ। ਸੈਕਿੰਡ ਪੁਆਇੰਟ ਹੈ ਬੇਟਾ ਕਲਾਸਰੂਮ ਐਜੂਕੇਸ਼ਨ। ਕਲਾਸਰੂਮ ਐਜੂਕੇਸ਼ਨ ਕੀ ਹੈ ਬੱਚੇ, ਜਿਹੜੀ ਅਸੀਂ ਪਹਿਲਾਂ ਜਿਵੇਂ ਤੁਸੀਂ ਸਕੂਲ ਆਉਂਦੇ ਸੀ ਅਸੀਂ ਤੁਹਾਨੂੰ ਪੜ੍ਹਾਉਂਦੇ ਸੀ, ਇਹ ਸਾਰਾ ਹੈ ਕਲਾਸਰੂਮ ਐਜੂਕੇਸ਼ਨ। ਉੱਥੇ ਅਸੀਂ ਕਿਵੇਂ ਯੂਜ਼ ਕਰ ਰਹੇ ਬੇਟਾ ਆਈਟੀ ਨੂੰ, ਦੱਸ ਮਤਲਬ ਇਹ ਤੁਹਾਨੂੰ ਸ਼ਾਇਦ ਯਾਦ ਆ ਜਾਵੇ ਕਿ ਕੀ ਚੀਜ਼ਾਂ ਨੇ ਇੱਥੇ ਬੇਟਾ। ਯੂਜ਼ ਆਫ ਗੈਜਟਸ, ਗੈਜਟਸ ਸੁਣ ਕੇ ਤੁਹਾਨੂੰ ਸਾਰਿਆਂ ਨੂੰ ਹੈਰਾਨੀ ਹੋ ਰਹੀ ਹੋਊਗੀ, ਹੈ ਨਾ, ਨੋਬਿਤਾ ਵਗੈਰਾ ਤੁਸੀਂ ਦੇਖਦੇ ਹੋ, ਡੋਰੇਮਨ ਦੇਖਦੇ ਹੋ, ਉਹਦੇ ਵਿੱਚ ਗੈਜਟਸ ਵਰਡ ਯਾਦ ਯੂਜ਼ ਹੁੰਦਾ। ਛੋਟੇ ਬੱਚੇ ਬੜਾ ਉਹ ਅਟਰੈਕਟ ਹੋ ਜਾਂਦੇ ਆ ਇਸ ਵਰਡ ਨਾਲ। ਗੈਜਟਸ ਗੈਜਟਸ ਕਿਹੜੀਆਂ ਯੂਜ਼ ਕਰਦੇ ਹਾਂ ਅਸੀਂ ਟੀਚਿੰਗ ਦੇ ਵਿੱਚ ਬੇਟਾ, ਜਿਵੇਂ ਮੋਬਾਈਲ ਫੋਨ ਹੋ ਗਿਆ, ਸਮਾਰਟ ਬੋਰਡ ਹੋ ਗਿਆ, ਅੱਜ ਕੱਲ੍ਹ ਸਮਾਰਟ ਬੋਰਡ ਬੜੇ ਚੱਲੇ ਹੋਏ ਹੈ, ਪ੍ਰੋਜੈਕਟਰਸ ਬੇਟਾ ਕਿੰਨੇ ਅਟਰੈਕਟਿਵ ਹੈ ਜਿਹਨਾਂ ਨੂੰ ਅਸੀਂ ਯੂਜ਼ ਕਰ ਰਹੇ ਹਾਂ ਕਲਾਸਰੂਮ ਟੀਚਿੰਗ ਦੇ ਵਿੱਚ। ਅਤੇ ਇਹਦੇ ਨਾਲ ਕੀ ਹੋਇਆ, ਸਾਡੀ ਜਿਹੜੀ ਐਜੂਕੇਸ਼ਨ ਹੈ ਬਹੁਤ ਅਟਰੈਕਟਿਵ ਹੋ ਗਈ ਹੈ, ਬੱਚਿਆਂ ਨੂੰ ਖਿੱਚ ਹੈ ਕਿ ਯੈਸ ਅਸੀਂ ਜਾਣਾ ਸਕੂਲ ਤੇ, ਅਸੀਂ ਪ੍ਰੋਜੈਕਟਰ ਤੇ ਕੁਛ ਦੇਖਣਾ, ਅੱਜ ਮੈਡਮ ਨੇ ਸਾਨੂੰ ਸਕਰੀਨ ਤੇ ਕੁਛ ਦਿਖਾਉਣਾ। ਇਹਨਾਂ ਚੀਜ਼ਾਂ ਨਾਲ ਕੀ ਹੈ, ਟੀਚਿੰਗ ਇੱਕ ਇਫੈਕਟਿਵ ਹੋ ਗਈ ਹੈ ਅਤੇ ਬੱਚਿਆਂ ਨੂੰ ਜਿਹੜੀ ਅੰਡਰਸਟੈਂਡਿੰਗ ਹੈ ਉਹ ਬਾਏ ਵਿਜ਼ਨ ਹੋ ਗਈ ਹੈ। ਜਿਵੇਂ ਅਸੀਂ ਪਹਿਲਾਂ ਕੀ ਹੁੰਦਾ ਸੀ, ਅਸੀਂ ਐਗਜ਼ਾਮਪਲਸ ਦੇ ਦੇ ਕੇ ਬੱਚਿਆਂ ਨੂੰ ਦੱਸ ਦਿੰਦੇ ਸੀ, ਉਹ ਐਗਜ਼ਾਮਪਲਸ ਅਸੀਂ ਉਹਨਾਂ 'ਚ ਦਿਖਾ ਸਕਦੇ ਹਾਂ, ਟੀਵੀ ਤੇ ਦਿਖਾ ਸਕਦੇ ਹਾਂ ਤੁਹਾਨੂੰ ਕਲਾਸਰੂਮ ਦੇ ਵਿੱਚ। ਇੱਥੇ ਇਸ ਤਰ੍ਹਾਂ ਅਸੀਂ ਜਿਹੜੀ ਆਈਟੀ ਨੂੰ ਯੂਜ਼ ਕਰ ਰਹੇ ਹਾਂ ਕਲਾਸਰੂਮ ਐਜੂਕੇਸ਼ਨ ਦੇ ਵਿੱਚ। ਥਰਡ ਬੇਟਾ ਪੁਆਇੰਟ ਹੋਵੇਗਾ ਤੁਹਾਡਾ ਔਨਲਾਈਨ ਐਜੂਕੇਸ਼ਨ। ਔਨਲਾਈਨ ਐਜੂਕੇਸ਼ਨ ਬੇਟੇ ਤੁਸੀਂ ਸਾਰੇ ਹੀ ਵੈਲ ਨੋਨ ਹੋ ਔਨਲਾਈਨ ਐਜੂਕੇਸ਼ਨ ਤੋਂ। ਇਸ ਜਿਹੜੀ ਅੱਜ ਸਿਚੁਏਸ਼ਨ ਹੈ ਸਾਡੀ ਕੋਵਿਡ ਦੀ, ਇਸ ਕੋਵਿਡ ਦੀ ਸਿਚੁਏਸ਼ਨ ਤੋਂ ਅਸੀਂ ਕਿਵੇਂ ਬਾਹਰ ਆਏ ਹਾਂ, ਕਿਵੇਂ ਅਸੀਂ ਐਜੂਕੇਸ਼ਨ ਨੂੰ ਕੰਟੀਨਿਊਸਲੀ ਚਲਾ ਰਹੇ ਹਾਂ ਥਰੂ ਔਨਲਾਈਨ ਐਜੂਕੇਸ਼ਨ। ਜਿਵੇਂ ਹੁਣ ਤੁਸੀਂ ਆਹ ਜਿਹੜੀ ਮੈਂ ਤੁਹਾਨੂੰ ਹੁਣ ਤੁਸੀਂ ਮੇਰੀ ਵੀਡੀਓ ਵੀ ਦੇਖ ਰਹੇ ਹੋ, ਅਤੇ ਇਟਸ ਅ ਪਾਰਟ ਆਫ ਔਨਲਾਈਨ ਐਜੂਕੇਸ਼ਨ। ਇਹ ਸਾਰੀਆਂ ਚੀਜ਼ਾਂ ਤਾਂ ਹੀ ਪੋਸੀਬਲ ਹੋਈਆਂ ਨੇ ਸਿਰਫ ਆਈਟੀ ਕਰਕੇ, ਇਨਫੋਰਮੇਸ਼ਨ ਟੈਕਨੋਲੋਜੀ ਕਰਕੇ। ਨੈਕਸਟ ਬੇਟਾ ਹੈਗਾ ਸਾਡਾ ਫਾਈਨੈਂਸ। ਫਾਈਨੈਂਸ ਕੀ ਸੀਗਾ, ਦੇਖੋ ਕੋਈ ਬਿਜ਼ਨਸ ਹੈ, ਕੋਈ ਸਰਵਿਸ ਹੈ, ਫਾਈਨੈਂਸ ਡਿਪਾਰਟਮੈਂਟ ਹਰ ਚੀਜ਼ 'ਚ ਹੁੰਦਾ। ਫਾਈਨੈਂਸ ਦਾ ਮਤਲਬ ਹੁੰਦਾ ਸੈਲਰੀਜ਼, ਅਕਾਊਂਟਸ, ਇਹ ਸਾਰਾ ਚੀਜ਼ਾਂ ਫਾਈਨੈਂਸ ਦੇ ਵਿੱਚ ਆਉਂਦੀਆਂ ਨੇ। ਐਕਸਚੇਂਜ ਆਫ ਡਾਟਾ, ਅਕਾਊਂਟਸ ਮੇਨਟੇਨ ਕਰਨਾ, ਲਾਰਜ ਅਮਾਊਂਟ ਆਫ ਡਾਟਾ ਨੂੰ ਆਪਣਾ ਰੱਖਣਾ, ਠੀਕ ਹੈ, ਕੈਲਕੂਲੇਸ਼ਨਸ ਮੈਨੇਜ ਕਰਨੀਆਂ, ਟ੍ਰਾਂਜੈਕਸ਼ਨਸ ਵੈਰੀ ਕੁਇਕਲੀ ਹੋ ਜਾਂਦੀਆਂ ਨੇ, ਦੇ ਆਲ ਆਰ ਪਾਰਟ ਆਫ ਫਾਈਨੈਂਸ। ਐਂਡ ਆਈ ਟੀ ਦੇ ਕਰਕੇ ਇਹ ਜਿਹੜੀਆਂ ਚੀਜ਼ਾਂ ਸੀ ਇੰਨੀਆਂ ਈਜ਼ੀ ਹੋ ਗਈਆਂ ਇੱਕ ਫਾਈਨੈਂਸ ਵਾਸਤੇ। ਅਗਲਾ ਜਿਹੜਾ ਐਪਲੀਕੇਸ਼ਨ ਹੈਗਾ ਉਹ ਹੈਗਾ ਹੈਲਥ। ਹੈਲਥ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਮਤਲਬ ਇਹਨੂੰ ਕਰ ਸਕਦੇ, ਮੈਂ ਦੱਸਦੀ ਹਾਂ ਤੁਹਾਨੂੰ। ਜਿਵੇਂ ਪਹਿਲਾਂ ਕੀ ਹੁੰਦਾ ਸੀ ਜਿਹੜਾ, ਕੋਈ ਤਬੀਅਤ ਖਰਾਬ ਹੁੰਦੀ ਸੀ, ਠੀਕ ਹੈ, ਸਾਨੂੰ ਨਾ ਹੋਸਪਿਟਲਸ ਦੇ ਬਾਰੇ ਬਹੁਤੀ ਜਾਣਕਾਰੀ ਸੀ, ਨਾ ਅਸੀਂ ਇੱਕਦਮ ਕੁਨੈਕਟ ਕਰ ਪਾਉਂਦੇ ਸੀ। ਹੁਣ ਕੀ ਹੈ, ਤੁਸੀਂ ਸਪੋਜ਼ ਤੁਹਾਡੇ ਕੋਲ ਵਹੀਕਲ ਨਹੀਂ ਹੈ, ਤੁਸੀਂ ਜਾ ਨਹੀਂ ਸਕਦੇ, ਤੁਸੀਂ ਬਿਮਾਰ ਹੋ, ਤੁਸੀਂ ਔਨਲਾਈਨ, ਹੁਣ ਤਾਂ ਕੋਵਿਡ ਦੇ ਵਿੱਚ ਕੀ ਕੀਤਾ, ਡਾਕਟਰਸ ਨੇ ਓਪੀਡੀ ਲਈ ਨਹੀਂ, ਔਨਲਾਈਨ ਹੀ ਤੁਹਾਡੇ ਨਾਲ ਕਾਉਂਸਲਿੰਗ ਔਨਲਾਈਨ ਕਰ ਲੈਂਦੇ ਸੀ ਮੀਟਿੰਗ, ਅਤੇ ਤੁਹਾਨੂੰ ਜਿਹੜੀ ਮੈਡੀਸਨ ਹੈ ਉਹ ਪ੍ਰਸਕ੍ਰਾਈਬ ਕਰ ਦਿੰਦੇ ਸੀਗੇ। ਅਤੇ ਇਹਦੇ ਨਾਲ ਕੀ ਹੋਇਆ, ਜਿਹੜੀ ਮਤਲਬ ਹੈਲਥ ਵੱਲੋਂ ਸੀਗਾ, ਬਹੁਤ ਈਜ਼ੀ ਹੋ ਗਿਆ ਸਾਡੇ ਲਈ, ਇੱਕ ਪੋਸੀਬਲ ਫੋਰ ਟਾਈਮਲੀ ਕੇਅਰ ਟੂ ਬੀ ਡਿਲੀਵਰ, ਜਿਹੜੀ ਇੱਕ ਟਾਈਮਲੀ ਕੇਅਰ ਮਿਲ ਸਕਦੀ ਸੀ ਪੇਸ਼ੈਂਟ ਨੂੰ, ਐਜ਼ ਵੈਲ ਐਜ਼ ਕੋਸਟ ਬੜੀ ਰਿਡਿਊਸ ਹੋ ਗਈ ਹੈ ਸਾਡੀ ਇਹਦੇ ਨਾਲ, ਠੀਕ ਹੈ। ਇਹ ਸਾਰਾ ਆਈ ਟੀ ਜਿਹੜਾ ਹੁਣ ਜਿਵੇਂ ਐਕਸਰੇ ਹੋ ਰਿਹਾ ਹੈ, ਈ ਸੀ ਜੀਜ਼ ਹੋ ਰਹੀਆਂ ਹੈ, ਹਾਰਟ ਦੀਆਂ ਬਹੁਤ ਬਹੁਤ ਵੱਡੀਆਂ ਵੱਡੀਆਂ ਡਿਸਕਵਰੀਜ਼ ਹੋ ਗਈਆਂ, ਦੈਟ ਆਲ ਆਰ ਪੋਸੀਬਲ ਬਾਈ ਆਈ ਟੀ। ਇਹ ਸਾਰੀ ਪ੍ਰੋਡਕਟ ਜਿਹੜੀ ਹੈਗੀ ਹੈ ਆਈ ਟੀ ਦੀ ਥਰੂ ਆਈ ਹੈ।
ਸੈਕਿੰਡ ਜਿਹੜਾ ਬੇਟਾ ਹੈਗਾ ਉਸ ਤੋਂ ਬਾਅਦ ਹੈਗਾ ਮੀਡੀਆ। ਮੀਡੀਆ ਕਵਰੇਜ ਤਾਂ ਬੇਟੇ ਅੱਜ ਕੱਲ੍ਹ ਤੁਸੀਂ ਸਾਰਿਆਂ ਨੂੰ ਹੀ ਪਤਾ ਹੈ, ਫੇਸਬੁੱਕ ਤੁਸੀਂ ਯੂਜ਼ ਕਰਦੇ ਹੋ, ਇੰਸਟਾ ਤੁਸੀਂ ਯੂਜ਼ ਕਰਦੇ ਹੋ, ਵਟਸਐਪ ਤੁਸੀਂ ਯੂਜ਼ ਕਰਦੇ ਹੋ, ਮੀਡੀਆ ਦੇ ਥਰੂ ਅਸੀਂ ਕੀ ਕਰ ਚੁੱਕੇ ਹਾਂ। ਇੱਕ ਛੋਟੇ ਉਹੀ ਬਿਜ਼ਨਸ ਦੀ ਫਿਰ ਗੱਲ ਮੈਂ ਕਰਾਂਗੀ ਕਿ ਬਿਜ਼ਨਸਮੈਨ ਸੀ ਆਪਣੇ ਬਿਜ਼ਨਸ ਨੂੰ ਚਲਾਉਣ ਲਈ ਮੀਡੀਆ ਦਾ ਸਹਾਰਾ ਲਿਆ। ਮੀਡੀਆ ਦੇ ਸਹਾਰੇ ਨਾਲ ਤੁਸੀਂ ਅੱਜ ਦੇਖੋ ਸਾਡਾ ਜਿਹੜਾ ਪੰਜਾਬ ਸਕੂਲ ਐਜੂਕੇਸ਼ਨ ਸਿਸਟਮ ਸੀਗਾ, ਬੱਚਿਆਂ ਦੀ ਗਿਣਤੀ ਕਿੰਨੀ ਵੱਧ ਗਈ। ਸਾਡੇ ਸਕੂਲ ਪਹਿਲਾਂ ਵੀ ਬਹੁਤ ਵਧੀਆ ਸੀ, ਹੁਣ ਬਹੁਤ ਹੀ ਵਧੀਆ ਹੋ ਗਏ ਨੇ, ਪਰ ਕੀ ਕਮੀ ਕੀ ਸੀ ਸਾਡੇ ਵਿੱਚ ਕਿ ਸਾਡੇ ਏਰੀਆਜ਼ ਦੇ ਵਿੱਚ ਸਾਡੇ ਸਕੂਲਾਂ ਬਾਰੇ ਨਹੀਂ ਪਤਾ ਸੀ ਕਿਸੇ ਨੂੰ ਵੀ। ਤੇ ਹੁਣ ਮੀਡੀਆ ਦੇ ਥਰੂ ਅਸੀਂ ਆਪਣੇ ਸਕੂਲਾਂ ਦੇ ਜਿਹੜੇ ਸਿਸਟਮ ਨੂੰ ਸਾਹਮਣੇ ਲੈ ਕੇ ਆਏ ਲੋਕਾਂ ਨੇ, ਲੋਕਾਂ ਨੇ ਉਹਨਾਂ ਨੂੰ ਦੇਖਿਆ ਕਿ ਇਹ ਤਾਂ ਕਿਸੇ ਤੋਂ ਘੱਟ ਨਹੀਂ, ਪ੍ਰਾਈਵੇਟ ਸਕੂਲਾਂ ਤੋਂ ਵੀ ਘੱਟ ਨਹੀਂ ਹੈਗੇ। ਸਾਨੂੰ ਪਤਾ ਸੀ ਕਿ ਸਾਡੇ ਸਕੂਲ ਪ੍ਰਾਈਵੇਟ ਸਕੂਲਾਂ ਤੋਂ ਘੱਟ ਨਹੀਂ, ਪਰ ਫਿਰ ਵੀ ਬੱਚੇ ਉੱਧਰ ਜ਼ਿਆਦਾ ਭੱਜਦੇ ਸੀ ਕਿਉਂਕਿ ਸਾਡੇ ਸਕੂਲਾਂ ਬਾਰੇ ਪਤਾ ਨਹੀਂ ਸੀ ਬੱਚਿਆਂ ਨੂੰ। ਅਸੀਂ ਮੀਡੀਆ ਦੇ ਥਰੂ ਦੇਖੋ ਕਿੰਨਾ ਆਪਣੇ ਸਕੂਲਾਂ ਨੂੰ ਦਿਖਾਇਆ, ਦੱਸਿਆ ਕਿ ਸਾਡੇ ਸਕੂਲ ਕਿੰਨੇ ਵਧੀਆ ਨੇ, ਕਿੰਨੇ ਟੈਲੈਂਟਡ ਟੀਚਰ ਹੈ, ਕਿੰਨੇ ਐਜੂਕੇਟਡ ਟੀਚਰ ਹੈ, ਅਤੇ ਸਾਡੀ ਸਟਰੈਂਥ ਦੇਖੋ ਕਿੱਥੇ ਪਹੁੰਚ ਗਈ ਹੈ। ਅੱਜ ਅਸੀਂ ਨੰਬਰ 1 'ਤੇ ਆਏ ਹਾਂ, ਅਤੇ ਸਿਰਫ ਮੀਡੀਆ ਦੇ ਕਰਕੇ ਆਏ ਹਾਂ ਕਿਉਂਕਿ ਮੀਡੀਆ ਦੇ ਥਰੂ ਅਸੀਂ ਆਪਣੇ ਆਪ ਨੂੰ ਦਿਖਾ ਸਕੇ ਕਿ ਯੈਸ ਅਸੀਂ ਵੀ ਹਾਂ, ਪੰਜਾਬ ਸਕੂਲ ਐਜੂਕੇਸ਼ਨ ਵੀ ਸਾਡਾ ਬਹੁਤ ਵਧੀਆ ਹੈ। ਨੈਕਸਟ ਜਿਹੜਾ ਬੇਟੇ ਆ ਗਿਆ, ਟਰਾਂਸਪੋਰਟ ਦਾ ਸਿਸਟਮ ਆ ਗਿਆ। ਟਰਾਂਸਪੋਰਟ ਦੇ ਵਿੱਚ ਕੀ ਸੀ ਬੱਚੇ, ਹੁਣ ਅਸੀਂ ਟਿਕਟ ਬੁੱਕ ਕਰਵਾਉਣੀ ਹੈ ਜਾਂ ਮੈਂ ਅਵੇਲੇਬਿਲਟੀ ਪਤਾ ਕਰਨੀ ਹੈ ਕਿ ਟਿਕਟ ਮੇਰੀ ਮਤਲਬ ਮੇਰੀ ਲਈ ਸੀਟ ਹੈ ਜਾਂ ਨਹੀਂ ਹੈ, ਅਸੀਂ ਉਹ ਪੋਸੀਬਲ ਹੈ ਸਾਰਾ ਔਨਲਾਈਨ। ਔਨਲਾਈਨ ਅਸੀਂ ਚੈੱਕ ਕਰ ਸਕਦੇ ਹਾਂ ਕਿੱਥੇ ਟਿਕਟ ਕਿੰਨੇ ਦੀ ਆ ਰਹੀ ਹੈ, ਕਿਸੇ ਫਲਾਈਟ 'ਤੇ ਕਿੱਥੇ ਕਿੰਨੇ ਦੀ ਟਿਕਟ ਆ ਰਹੀ ਹੈ, ਅਤੇ ਅਸੀਂ ਉਹ ਟਿਕਟਸ ਲੈਣੀ ਹੈ, ਸੀਟਸ ਅਵੇਲੇਬਲ ਹੈਗੀਆਂ ਨਹੀਂ ਹੈਗੀਆਂ। ਇਹ ਸਾਰੀ ਜਿਹੜੀ ਇਨਫੋਰਮੇਸ਼ਨ ਹੈ ਅਬਾਊਟ ਅਵੇਲੇਬਿਲਿਟੀ ਆਫ ਸੀਟ, ਟਾਈਮਿੰਗਸ ਕੀ ਨੇ, ਇਹ ਸਾਰਾ ਕੁਛ ਪੋਸੀਬਲ ਹੋਇਆ ਆਈਟੀ ਕਰਕੇ। ਨੈਕਸਟ ਹੈ ਬੇਟਾ ਟੈਲੀਕਮਿਊਨੀਕੇਸ਼ਨ। ਟੈਲੀਕਮਿਊਨੀਕੇਸ਼ਨ ਉਹੀ ਆ ਗਿਆ ਬੇਟੇ, ਮੈਸੇਜਿਸ ਇੱਕ ਦੂਜੇ ਨੂੰ ਦੇਣੇ, ਈਮੇਲਸ ਭੇਜਣੀਆਂ, ਇੰਟਰਨੈਟ ਸਰਵਿਸਿਜ਼ ਯੂਜ਼ ਕਰਨੀਆਂ, ਠੀਕ ਹੈ। ਇਹ ਜਿਹੜਾ ਸਾਰਾ ਬ੍ਰੌਡ ਟੁਗੈਦਰ ਹੈ, ਇਹ ਮੋਬਾਈਲ ਇੰਟਰਨੈਟ ਜਿਹੜਾ ਹੈਗਾ ਉਹ ਸਾਨੂੰ ਬਹੁਤ ਈਜ਼ੀ ਹੋ ਗਿਆ ਸਾਡੇ ਲਈ। ਅਸੀਂ ਬਹੁਤ ਈਜ਼ੀਲੀ ਜਿਹੜਾ ਹੈਗਾ ਇਨਫੋਰਮੇਸ਼ਨ ਜਿਹੜੀ ਹੈਗੀ ਐਕਸਚੇਂਜ ਕਰ ਸਕਦੇ ਹਾਂ, ਮੈਸੇਜਿਸ ਭੇਜ ਸਕਦੇ ਹਾਂ, ਮੇਲਸ ਕਰ ਸਕਦੇ ਹਾਂ ਥਰੂ ਆਈਟੀ। ਥਰੂ ਆਈਟੀ, ਆਈਟੀ ਮੀਨਸ ਇਨਫੋਰਮੇਸ਼ਨ ਟੈਕਨੋਲੋਜੀ। ਨੈਕਸਟ ਬੇਟੇ ਜਿਹੜਾ ਤੁਹਾਡਾ ਹੈਗਾ ਇਹ ਸਾਰਾ ਐਂਟਰਟੇਨਮੈਂਟ। ਨੈਕਸਟ ਤੁਹਾਡਾ ਆ ਗਿਆ ਐਪਲੀਕੇਸ਼ਨ ਜਿਹੜੀ ਆ ਗਈ ਆ ਉਹ ਹੈ ਐਂਟਰਟੇਨਮੈਂਟ। ਐਂਟਰਟੇਨਮੈਂਟ ਤਾਂ ਹੁਣ ਤੁਹਾਨੂੰ ਪਤਾ ਹੀ ਹੈ, ਤੁਸੀਂ ਗੇਮਸ ਖੇਡਦੇ ਹੋ, ਔਨਲਾਈਨ ਗੇਮਸ ਹੈਗੀਆਂ ਨੇ, ਬਹੁਤ ਹੀ ਇੰਪੋਰਟੈਂਟ ਟੂਲ ਬਣ ਗਿਆ, ਐਂਟਰਟੇਨਮੈਂਟ ਟੂਲ ਬਣ ਗਿਆ ਸਾਡੇ ਲਈ ਆਈਟੀ ਦਾ। ਕਿ ਆਈਟੀ ਦੇ ਥਰੂ ਜਿਹੜਾ ਹੈਗਾ ਹੁਣ ਫਿਲਮਸ ਦੇ ਵਿੱਚ ਕੀ ਹੈ, ਮੂਵੀਜ਼ ਬਣ ਰਹੀਆਂ ਨੇ ਬਹੁਤ ਜ਼ਿਆਦਾ, ਮਤਲਬ ਕਹਿ ਲਓ ਵੀ ਬਹੁਤ ਜ਼ਿਆਦਾ ਜਿਹੜੀ ਆਈਟੀ ਦੀ ਇਨਵੋਲਵਮੈਂਟ ਹੁੰਦੀ ਹੈ ਮੂਵੀਜ਼ ਬਣਾਉਣ 'ਚ, ਐਡੀਟਿੰਗ ਕਰਨ 'ਚ, ਡਬਿੰਗ ਕਰਨ 'ਚ, ਇਹਨਾਂ ਚੀਜ਼ਾਂ 'ਚ ਸਾਰੀ ਆਈਟੀ ਯੂਜ਼ ਹੋ ਰਹੀ ਹੈ। ਐਡਵਰਟਾਈਜ਼ਮੈਂਟ ਜਿਹੜੀਆਂ ਬਣ ਰਹੀਆਂ ਨੇ, ਬੜੀਆਂ ਐਡੀਟਿੰਗਸ ਹੋ ਜਾਂਦੀਆਂ ਨੇ, ਇਫੈਕਟਸ ਲੱਗ ਜਾਂਦੇ ਨੇ, ਇਹ ਸਾਰਾ ਕੁਛ ਜਿਹੜਾ ਹੈਗਾ ਇਹ ਆਈਟੀ ਕਰਕੇ ਹੀ ਲੱਗ ਰਿਹਾ। ਔਰ ਅਸੀਂ ਮਤਲਬ ਸਾਡੇ ਕੋਲ ਇੰਨੇ ਰਸਤੇ ਖੁੱਲ੍ਹ ਗਏ ਹੈ ਆਈਟੀ ਦੇ ਆਉਣ ਨਾਲ ਕਿ ਅਸੀਂ ਕਿਸੇ ਵੀ ਫੀਲਡ 'ਚ ਜਾ ਕੇ ਆਪਣਾ ਕਰੀਅਰ ਜਿਹੜਾ ਉਹ ਬਣਾ ਸਕਦੇ ਹਾਂ। ਆਈਟੀ ਦੇ ਇੰਨੇ ਜ਼ਿਆਦਾ ਵਾਸਟ ਜਿਹੜੇ ਹੈਗੇ ਨੇ ਸਾਡੇ ਕੋਲ ਓਪਰਚੁਨਿਟੀਜ਼ ਹੈ ਕਿ ਅਸੀਂ ਕਿਸੇ ਵੀ ਇੱਕ ਚੀਜ਼ ਨੂੰ ਵੀ ਫੜ ਲਈਏ ਨਾ ਤਾਂ ਅਸੀਂ ਆਪਣਾ ਕਰੀਅਰ ਆਰਾਮ ਨਾਲ ਅਸੀਂ ਜਿਹੜਾ ਹੈਗਾ ਕਰ ਸਕਦੇ ਹਾਂ ਕਲੀਅਰ। ਨੈਕਸਟ ਬੇਟਾ ਡਿਫੈਂਸ ਆ ਗਿਆ। ਡਿਫੈਂਸ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੀ ਹੈ ਮਿਜ਼ਾਈਲਸ ਵਗੈਰਾ ਬਣਦੀਆਂ ਨੇ, ਇਕਵਿਪਮੈਂਟ ਬਣਦੇ ਹੈ, ਵੈਪਨਸ ਜਿਹੜੇ ਹੈਗੇ ਆ ਉਹਨਾਂ ਦੀ ਕੰਸਟਰਕਸ਼ਨ ਹੁੰਦੀ ਹੈ, ਅਤੇ ਉਹ ਆਈਟੀ ਦੇ ਕਰਕੇ ਬਹੁਤ ਈਜ਼ੀ ਹੋ ਗਈ ਹੈ। ਬੜਾ ਮਤਲਬ ਉਹਨਾਂ ਲਈ ਬਹੁਤ ਬੈਨੀਫਿਸ਼ੀਅਲ ਪਾਰਟ ਹੋ ਗਿਆ ਆਈਟੀ ਦਾ, ਇੱਕ ਕਿ ਇਹਨਾਂ ਚੀਜ਼ਾਂ ਨੂੰ ਤਿਆਰ ਕਰਨ ਵਾਸਤੇ, ਠੀਕ ਹੈ। ਇਹ ਬਹੁਤ ਹੈਲਪਫੁਲ ਹੈ ਆਈਟੀ, ਜਿਹੜਾ ਹਰ ਐਪਲੀਕੇਸ਼ਨ ਮਤਲਬ ਤੁਸੀਂ ਲਗਾ ਲਓ ਵੀ ਐਪਲੀਕੇਸ਼ਨ ਹਰ ਇੱਕ ਦੇ ਵਿੱਚ ਜਿਹੜੀ ਆਈਟੀ ਹੈ ਬਹੁਤ ਜ਼ਿਆਦਾ ਹੈਲਪਫੁਲ ਹੋ ਗਈ ਹੈ। ਇਹ ਹਰ ਚੀਜ਼ ਲਈ, ਸਿੰਗਲ ਚੀਜ਼ ਲਈ ਨਹੀਂ, ਹਰ ਚੀਜ਼ ਲਈ, ਥਰੂ ਆਊਟ ਮਤਲਬ ਹਰ ਚੀਜ਼ ਲਈ ਜਿਹੜਾ ਉਹ ਹੈਲਪਫੁਲ ਹੈ ਕੰਟਰੀ ਦੀ ਪ੍ਰੋਗਰੈਸ ਲਈ। ਨੈਕਸਟ ਜਿਹੜਾ ਹੁਣ ਤੁਸੀਂ ਐਪਲੀਕੇਸ਼ਨ ਅਸੀਂ ਪੜ੍ਹ ਲਏ ਹੈ, ਹੁਣ ਨੈਕਸਟ ਟੋਪਿਕ ਅਸੀਂ ਕਵਰ ਕਰਨਾ ਹੈ ਬੇਟਾ ਕਰੰਟ ਟ੍ਰੈਂਡਸ ਇਨ ਇਨਫੋਰਮੇਸ਼ਨ ਟੈਕਨੋਲੋਜੀ। ਕਰੰਟ ਟ੍ਰੈਂਡਸ ਇਨ ਇਨਫੋਰਮੇਸ਼ਨ ਟੈਕਨੋਲੋਜੀ, ਇਨਫੋਰਮੇਸ਼ਨ ਟੈਕਨੋਲੋਜੀ ਵਿੱਚ ਮੌਜੂਦਾ ਰੁਝਾਨ। ਰੁਝਾਨ ਦਾ ਮਤਲਬ ਵੀ ਕਿਹੜੇ ਕਿਹੜੇ ਟੋਪਿਕਸ ਜਿਹੜੇ ਵਿੱਚ ਕਵਰ ਹੁੰਦੇ ਹੈ, ਕਿਹੜੇ ਕਿਹੜੇ ਟ੍ਰੈਂਡਸ ਜਿਹੜੇ ਇਹਦੇ ਵਿੱਚ ਆ ਰਹੇ ਨੇ, ਅਤੇ ਮੈਨੂੰ ਲੱਗਦਾ ਤੁਸੀਂ ਬਹੁਤ ਇੰਜੋਏ ਕਰ ਰਹੇ ਹੋ ਕਿਉਂਕਿ ਇਹ ਤੁਹਾਡਾ ਪਸੰਦ ਦਾ ਟੋਪਿਕ ਹੈ। ਮੋਬਾਈਲ ਫੋਨ ਬਾਰੇ ਗੱਲ ਹੋ ਰਹੀ ਹੈ, ਵਾਈਫਾਈ ਬਾਰੇ ਗੱਲ ਹੋ ਰਹੀ ਹੈ ਨਾ, ਐਂਟਰਟੇਨਮੈਂਟ ਬਾਰੇ ਗੱਲ ਹੋ ਰਹੀ ਹੈ, ਬਹੁਤ ਇੰਟਰਸਟਿੰਗ ਟੋਪਿਕ ਹੈ ਬੇਟਾ। ਮੈਨੂੰ ਲੱਗਦਾ ਚੈਪਟਰ ਪੜ੍ਹਨ ਦੀ ਵੀ ਜ਼ਰੂਰਤ ਨਹੀਂ ਪੈਣੀ ਤੁਹਾਨੂੰ ਵੀਡੀਓ ਦੇਖ ਕੇ, ਤੁਸੀਂ ਆਪਣੇ ਆਪ ਹੀ ਕੁਐਸਚਨਾਂ ਦੇ ਆਨਸਰ ਲੱਭ ਸਕੋਗੇ ਆਰਾਮ ਨਾਲ। ਸਭ ਤੋਂ ਪਹਿਲਾਂ ਬੇਟੇ ਮੈਂ ਮੋਬਾਈਲ ਇੰਟਰਨੈਟ ਬਾਰੇ ਗੱਲ ਕਰਾਂਗੀ। ਇਹਦੇ ਵਿੱਚ ਜਿਹੜਾ ਟੋਪਿਕ ਕਵਰ ਹੁੰਦਾ ਉਹ ਮੋਬਾਈਲ ਇੰਟਰਨੈਟ ਦਾ ਕਵਰ ਹੁੰਦਾ। ਮੋਬਾਈਲ ਇੰਟਰਨੈਟ ਦੇ ਬੇਟੇ ਕੀ ਫਾਇਦੇ ਹੁੰਦੇ ਆ, ਮੋਬਾਈਲ ਇੰਟਰਨੈਟ ਅਸੀਂ ਯੂਜ਼ ਕਰ ਰਹੇ ਹਾਂ ਅੱਜ ਕੱਲ੍ਹ, ਇਹ ਵੀ ਇੱਕ ਪਾਰਟ ਹੈ ਸਾਡੇ ਇਨਫੋਰਮੇਸ਼ਨ ਟੈਕਨੋਲੋਜੀ ਦਾ। ਅਤੇ ਮੋਬਾਈਲ ਇੰਟਰਨੈਟ ਦੇ ਵਿੱਚ ਜਿਵੇਂ ਹੁਣ ਕੁਨੈਕਸ਼ਨ ਲੈਂਦੇ ਹਾਂ ਆਪਾਂ, 2G, 3G, 4G ਇਸ ਤਰ੍ਹਾਂ ਲੈਂਦੇ ਹਾਂ ਨਾ ਕੁਨੈਕਸ਼ਨ ਵੀ, ਹਾਂਜੀ ਸਾਨੂੰ ਆਹ ਚੱਲਣਾ ਚਾਹੀਦਾ ਫੋਨ ਲਾਈਨਸ, ਮਤਲਬ ਏਅਰਟੈਲ ਦੇ ਜਾਂਦੇ ਹੋ ਹੈ ਨਾ,
ਵੋਡਾਫੋਨ ਜਾਂਦੇ ਹੋ, ਤੁਸੀਂ ਕਿਹੜਾ ਕਨੈਕਸ਼ਨ ਲੈਣਾ, ਕਿਸ ਤਰ੍ਹਾਂ ਦਾ ਲੈਣਾ, ਕਿੰਨਾ ਡਾਟਾ ਚਾਹੀਦਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਈ ਟੀ ਨਾਲ ਕਨੈਕਟਡ ਹੈ। ਅਤੇ ਇਹਦੇ ਨਾਲ ਮੋਬਾਈਲ ਇੰਟਰਨੈਟ ਦੇ ਫਾਇਦੇ ਕੀ ਹੋਏ ਨੇ ਸਾਨੂੰ, ਵੀ ਕਿਸੇ ਵੀ ਸਥਾਨ 'ਤੇ ਅਸੀਂ ਕਿਸੇ ਵੀ ਲੋਕੇਸ਼ਨ ਨੂੰ ਲੱਭ ਸਕਦੇ ਹਾਂ। ਬਹੁਤ ਫਾਸਟ ਟੈਕਨੀਕ ਹੈ ਸਾਡੀ ਇਹ ਮੋਬਾਈਲ ਇੰਟਰਨੈਟ ਦੀ ਮਦਦ ਨਾਲ ਅਸੀਂ ਫੇਸਬੁੱਕ, ਵਟਸਐਪ, ਟਵਿੱਟਰ, ਇੰਸਟਾਗ੍ਰਾਮ ਆਦਿ ਸੋਸ਼ਲ ਮੀਡੀਆ ਦੀ ਵਰਤੋਂ ਵੀ ਕਰ ਸਕਦੇ ਹਾਂ ਅਤੇ ਸੁਨੇਹੇ ਜਿਹੜੇ ਆ ਆਦਾਨ ਪ੍ਰਦਾਨ ਕਰ ਸਕਦੇ ਹਾਂ, ਭੇਜ ਸਕਦੇ ਹਾਂ, ਲੋਕਾਂ ਨੂੰ ਮਿਲ ਸਕਦੇ ਹਾਂ, ਗੱਲਬਾਤ ਕਰ ਸਕਦੇ ਹਾਂ। ਇਹ ਸਾਰੇ ਚੀਜ਼ਾਂ ਜਿਹੜੇ ਹੈਗੇ ਨੇ ਇਹ ਸਾਡੇ ਮੋਬਾਈਲ ਇੰਟਰਨੈਟ 'ਤੇ ਹੈਗੇ। ਠੀਕ ਹੈ, ਅਪ ਟੂ ਡੇਟ ਦਾ ਮਤਲਬ ਵੀ ਜਿਵੇਂ ਮਾਹੌਲ ਚੱਲ ਰਿਹਾ ਉਸ ਤਰ੍ਹਾਂ ਸਾਨੂੰ ਹਰ ਚੀਜ਼ ਬਾਰੇ ਪਤਾ ਹੋਵੇ ਕਿ ਲੇਟੈਸਟ ਟ੍ਰੈਂਡ ਕੀ ਚੱਲ ਰਿਹਾ, ਉਹ ਸਾਨੂੰ ਮੋਬਾਈਲ ਇੰਟਰਨੈਟ ਜਿਹੜਾ ਹੈਗਾ ਉਹ ਪ੍ਰੋਵਾਈਡ ਕਰ ਰਿਹਾ। ਸੈਕਿੰਡ ਬੇਟਾ ਹੈਗਾ ਵਾਈਫਾਈ ਟੈਕਨੋਲੋਜੀ। ਵਾਈਫਾਈ ਟੈਕਨੋਲੋਜੀ ਨੇ ਇੰਨਾ ਈਜ਼ੀ ਕਰਤਾ, ਤਾਰਾਂ ਵੀ ਸਾਰੀਆਂ ਖਤਮ ਕਰ ਦਿੱਤੀਆਂ। ਵਿਦਾਊਟ ਤਾਰਾਂ ਵਾਇਰਲੈਸ ਅਸੀਂ ਸਭ ਕੁਛ ਯੂਜ਼ ਕਰ ਰਹੇ ਹਾਂ। ਕੋਨੈਕਟਿੰਗ ਬਾਈ ਹੋਟਸਪੋਟ, ਹੋਟਸਪੋਟ ਨਾਲ ਤੁਸੀਂ ਮੋਬਾਈਲ ਇੰਟਰਨੈਟ ਕੋਨੈਕਟ ਕਰ ਲਓ। ਠੀਕ ਹੈ, ਅਤੇ ਇਹਦੇ ਨਾਲ ਕੀ ਹੋਇਆ, ਤਾਰਾਂ ਦੀ ਕੋਸਟ ਜਿਹੜੀ ਸਾਡੀ ਖਤਮ ਹੋ ਗਈ। ਵਾਈਫਾਈ ਔਨ ਕਰੋ, ਉੱਧਰੋਂ ਵੀ ਵਾਈਫਾਈ ਆਪਣਾ ਹੋਟਸਪੋਟ ਦਾ ਪਾਸਵਰਡ ਭਰੋ ਅਤੇ ਤੁਸੀਂ ਕੋਨੈਕਟ ਹੋ ਜਾਓਗੇ। ਕਿਸੇ ਵੀ ਡਿਵਾਈਸ ਨੂੰ ਕੋਨੈਕਟ ਕਰ ਸਕਦੇ ਹੋ। ਪ੍ਰਿੰਟ ਆਊਟ ਲੈਣਾ ਤੁਸੀਂ ਮੋਬਾਈਲ ਤੋਂ ਆਪਣਾ, ਮੋਬਾਈਲ 'ਤੇ ਆਪਣਾ ਵਾਈਫਾਈ ਔਨ ਕਰੋ, ਪ੍ਰਿੰਟਰ 'ਤੇ ਤੁਸੀਂ ਵਾਈਫਾਈ ਔਨ ਕਰੋ, ਕੋਨੈਕਟ ਕਰੋ, ਮੋਬਾਈਲ ਤੋਂ ਤੁਸੀਂ ਪ੍ਰਿੰਟਿੰਗ ਦੀ ਕਮਾਂਡ ਤੋਂ ਪ੍ਰਿੰਟ ਆਊਟ ਨਿਕਲਿਆਗਾ। ਤੁਹਾਨੂੰ ਤਾਰਾਂ ਦੀ ਲੋੜ ਹੀ ਨਹੀਂ ਹੈਗੀ। ਇਹਦੇ ਨਾਲ ਵਾਈਫਾਈ ਕਨੈਕਸ਼ਨ ਦੇ ਨਾਲ ਕੀ ਹੈ ਜਿਹੜਾ ਸਾਡਾ ਤਾਰਾਂ ਦਾ ਕੰਮ ਖਤਮ ਹੋ ਗਿਆ, ਤਾਰਾਂ ਦੀ ਜਿਹੜੀ ਕੋਸਟ ਸੀ ਉਹ ਖਤਮ ਹੋ ਗਈ ਹੈ। ਕਾਫੀ ਕੁਛ ਜਿਹੜਾ ਸਾਡੇ ਲਈ ਬਹੁਤ ਈਜ਼ੀ ਬਣ ਗਿਆ। ਨੈਕਸਟ ਜਿਹੜਾ ਹੈਗਾ ਬੇਟਾ, ਬਲੂਟੁੱਥ ਟੈਕਨੋਲੋਜੀ। ਬਲੂਟੁੱਥ ਟੈਕਨੋਲੋਜੀ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਮੋਬਾਈਲ 'ਚ ਅਸੀਂ ਯੂਜ਼ ਕਰਦੇ ਹਾਂ। ਬਲੂਟੁੱਥ ਔਨ ਕਰ ਲਿਆ ਹੈ ਨਾ, ਇੱਧਰੋਂ ਉੱਧਰੋਂ ਟ੍ਰਾਂਸਫਰ ਕਰ ਲਿਆ, ਸਾਰਾ ਬਲੂਟੁੱਥ ਦੇ ਥਰੂ ਅਸੀਂ ਫੋਟੋਆਂ ਸ਼ੇਅਰ ਕਰ ਲਈਆਂ, ਮੀਡੀਆ ਫਾਈਲਾਂ ਨੂੰ ਬਲੂਟੁੱਥ ਬਿਨਾਂ ਤਾਰਾਂ ਤੋਂ ਹੀ ਭੇਜ ਦਿੱਤਾ। ਇਸ ਟੈਕਨੋਲੋਜੀ ਦੀ ਵਰਤੋਂ ਨਾਲ ਜਿਹੜਾ ਫੋਨ, ਲੈਪਟਾਪ, ਨਿੱਜੀ ਕੰਪਿਊਟਰ ਇੱਕ ਦੂਜੇ ਨਾਲ ਕੁਨੈਕਟ ਹੋ ਜਾਂਦੇ ਨੇ ਅਤੇ ਆਦਾਨ ਪ੍ਰਦਾਨ ਕਰ ਸਕਦੇ ਹਾਂ ਅਸੀਂ। ਹੁਣ ਇਹਦੇ ਨਾਲ ਕੀ ਹੋਇਆ, ਲੋਅਰ ਪਾਵਰ ਕੰਜਪਸ਼ਨ ਹੋ ਗਈ, ਕੋਸਟ ਇਫੈਕਟਿਵ ਹੋ ਗਿਆ ਅਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ, ਜਿਵੇਂ ਹੈਡਸੈਟ ਹੋ ਗਿਆ, ਪ੍ਰਿੰਟਰ, ਪ੍ਰਿੰਟਿੰਗ ਹੋ ਗਿਆ, ਬੈਕ ਕੈਮਰੇ ਹੋ ਗਏ, ਇੱਕ ਦੂਜੇ ਨਾਲ ਕੁਨੈਕਟ ਹੋ ਸਕਦੇ ਨੇ। ਅਗਲਾ ਬੇਟਾ ਹੈਗਾ ਟੋਪਿਕ ਸਾਡਾ ਈ ਕਾਮਰਸ, ਜਿਹੜਾ ਲੇਟੈਸਟ ਟ੍ਰੈਂਡ ਜਿਹੜਾ ਚੱਲ ਰਿਹਾ ਈ ਕਾਮਰਸ। ਈ ਕਾਮਰਸ ਕੀ ਹੈ? ਲਾਈਕ ਇਲੈਕਟ੍ਰੋਨਿਕ ਕਾਮਰਸ, ਜਿਹਦੇ ਵਿੱਚ ਅਸੀਂ ਮਤਲਬ ਕੀ ਹੁੰਦਾ, ਕੰਪਨੀ ਆਪਣੇ ਬ੍ਰਾਂਡਸ ਨੂੰ ਮਤਲਬ ਸੁਧਾਰ ਲੈਂਦੀ ਹੈ, ਮੋਡੀਫਾਈ ਕਰ ਲੈਂਦੀ ਹੈ, ਬੜੇ ਜਿਹੜੇ ਗ੍ਰਾਹਕ ਨੇ ਉਹ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਲੈਂਦੇ ਨੇ। ਈ ਕਾਮਰਸ ਵਪਾਰ ਨੂੰ ਬੜਾ ਮਤਲਬ ਬਿਜ਼ਨਸ ਨੂੰ ਬੜਾ ਈਜ਼ੀ ਬਣਾ ਦਿੱਤਾ ਈ ਕਾਮਰਸ ਨੇ। ਇਹਦੇ ਵਿੱਚ ਕਾਗਜ਼ੀ ਕੰਮ ਘੱਟ ਗਿਆ ਕਾਫੀ ਜ਼ਿਆਦਾ ਲੋਕਾਂ ਦਾ। ਠੀਕ ਹੈ, ਇਹ ਚੀਜ਼ਾਂ ਜਿਹੜੀਆਂ ਇਹ ਮਤਲਬ ਬਹੁਤ ਹੀ ਈਜ਼ੀ ਹੋ ਗਈਆਂ। ਹੈਲਪ ਟੂ ਪ੍ਰੋਵਾਈਡ ਬੈਟਰ ਕਸਟਮਰ ਸਰਵਿਸਿਸ, ਇੰਪਰੂਵਸ ਆ ਬ੍ਰਾਂਡ ਇਮੇਜ, ਕੰਪਨੀ ਦੀ ਬ੍ਰਾਂਡ ਇਮੇਜ ਨੂੰ ਬੜਾ ਇੰਪਰੂਵ ਕਰ ਸਕਦੇ ਤੁਸੀਂ ਇਹਨਾਂ ਚੀਜ਼ਾਂ ਨਾਲ। ਠੀਕ ਹੈ, ਇਹਦੇ ਨਾਲ ਸਾਡਾ ਪੇਪਰ ਵੀ ਬੜਾ ਸੇਵ ਹੋ ਜਾਂਦਾ ਹੈ। ਨੈਕਸਟ ਹੈਗਾ ਸਾਡਾ ਐਮ ਕਮਰਸ ਟੈਕਨੋਲੋਜੀ। ਐਮ ਕਮਰਸ ਟੈਕਨੋਲੋਜੀ ਬੇਟਾ ਕੀ ਹੈ? ਇੱਕ ਜਨਰੇਸ਼ਨ ਹੈ ਈ ਕਮਰਸ ਦੀ। ਜਿਵੇਂ ਆਪਾਂ ਕਹਿੰਦੇ ਨਾ, ਜਨਰੇਸ਼ਨ ਟੂ ਜਨਰੇਸ਼ਨ ਕੰਪਿਊਟਰਸ ਦੀਆਂ ਵੀ ਜਨਰੇਸ਼ਨ ਆਈਆਂ, ਸਾਡੀਆਂ ਹਿਊਮਨ ਬੀਂਗ ਦੀਆਂ ਵੀ ਜਨਰੇਸ਼ਨ ਚੱਲਦੀਆਂ ਨੇ। ਇਸੇ ਤਰ੍ਹਾਂ ਈ ਕਾਮਰਸ ਦੀ ਇੱਕ ਜਨਰੇਸ਼ਨ ਹੈ ਐਮ ਕਾਮਰਸ, ਜਿਹਦੇ ਵਿੱਚ ਕਿ ਮਤਲਬ ਈ ਕਾਮਰਸ ਤੋਂ ਥੋੜ੍ਹਾ ਜਿਹਾ ਅੱਗੇ ਅਸੀਂ ਜਾ ਕੇ ਗੱਲ ਕਰਦੇ ਹਾਂ। ਜਿਵੇਂ ਕਹਿ ਲਓ ਐਮ ਕਾਮਰਸ ਕੀ ਹੈ? ਈ ਕਾਮਰਸ ਦੀ ਅਗਲੀ ਪੀੜ੍ਹੀ। ਠੀਕ ਹੈ, ਐਮ ਕਾਮਰਸ ਦੇ ਵਿੱਚ ਕੀ ਹੈ? ਕਿਸੇ ਵੀ ਜਗ੍ਹਾ ਦੇ ਹੁੰਦੇ ਹੋਏ ਬਿਨਾਂ ਕਿਸੇ ਪੀਸੀ ਜਾਂ ਲੈਪਟਾਪ 'ਤੇ ਵੀ ਤੁਸੀਂ ਸਹੂਲਤਾਂ ਪ੍ਰਦਾਨ ਕਰ ਸਕੋਗੇ। ਜਿਵੇਂ ਐਮ ਕਾਮਰਸ ਦੁਆਰਾ ਅਸੀਂ ਚੀਜ਼ਾਂ, ਸੇਵਾਵਾਂ ਦੀ ਖਰੀਦ, ਵਿਕਰੀ, ਸੈਲੂਲਰ ਟੈਲੀਫੋਨ, ਵਾਇਰਲੈਸ ਡਿਜੀਟਲ ਹੈਂਡਲੈਟ ਉਪਕਰਨ, ਜਿਵੇਂ ਕਿ ਪਰਸਨਲ ਡਿਜੀਟਲ ਅਸਿਸਟੈਂਟ ਟੈਬਲੇਟਾਂ ਦੁਆਰਾ ਕੀਤੀ ਜਾਂਦੀ ਹੈ। ਠੀਕ ਹੈ, ਉਸ ਤਰ੍ਹਾਂ ਤੁਸੀਂ ਮਤਲਬ ਸਿੰਪਲੀਫਾਈ ਜਿਵੇਂ ਕਹਿ ਲਓ ਤੁਸੀਂ ਉਹਨੂੰ ਕਰ ਸਕਦੇ ਹੋ। ਨੈਕਸਟ ਜਿਹੜਾ ਤੁਹਾਡਾ ਆ ਗਿਆ ਬੇਟੇ, ਜੀ ਪੀ ਐਸ ਟੈਕਨੋਲੋਜੀ। ਨੈਕਸਟ ਤੁਹਾਡੀ ਆ ਗਈ ਹੈ ਜੀ ਪੀ ਐਸ ਟੈਕਨੋਲੋਜੀ। ਜੀ ਪੀ ਐਸ ਟੈਕਨੋਲੋਜੀ ਜਿਹੜੀ ਹੈਗੀ ਹੈ, ਇਹਦਾ ਫੁੱਲ ਫੋਰਮ ਹੈਗੀ ਹੈ ਗਲੋਬਲ ਪੋਜੀਸ਼ਨਿੰਗ ਸਿਸਟਮ। ਇਹ ਯਾਦ ਰੱਖਣਾ ਬੇਟੇ, ਫੁੱਲ ਫੋਰਮ ਆ ਸਕਦੀ ਹੈ, ਤੁਹਾਨੂੰ ਕਿਸੇ ਵੀ ਟਾਈਮ ਜੀ ਪੀ ਐਸ ਦੀ ਫੁੱਲ ਫੋਰਮ ਲਿਖੋ, ਪੂਰੇ ਰੂਪ ਲਿਖੋ। ਆਉਂਦਾ ਹੈ ਨਾ ਕਈ ਵਾਰ ਪੇਪਰ ਦੇ ਵਿੱਚ ਕਿ ਤੁਸੀਂ ਕੀ ਕਰਨਾ, ਉਹ ਕੀ ਲਿਖਣਾ, ਗਲੋਬਲ ਪੋਜੀਸ਼ਨਿੰਗ ਸਿਸਟਮ। ਸਮਝ ਗਏ ਬੱਚਾ? ਇਹਦੇ ਵਿੱਚ ਬੇਟੇ ਕੀ ਚੀਜ਼ਾਂ ਨੇ, ਜਿਵੇਂ ਤੁਸੀਂ ਕਹਿ ਲਓ ਵੀ ਅੱਜ ਹਰ ਸਮਾਰਟਫੋਨ ਵਿੱਚ ਜੀ ਪੀ ਐਸ ਉਪਲਬਧ ਹੁੰਦਾ। ਜੀ ਪੀ ਐਸ ਦੀ ਵਰਤੋਂ ਨਾਲ ਅਸੀਂ ਜਗ੍ਹਾ, ਟਿਕਾਣਾ, ਮਤਲਬ ਭੂਗੋਲਿਕ ਸਥਿਤੀ ਜਿਹੜੀ ਆ ਉਹ ਲੱਭ ਸਕਦੇ ਹਾਂ ਆਰਾਮ ਨਾਲ। ਠੀਕ ਹੈ, ਇਹ ਗਲੋਬਲ ਨੈਵੀਗੇਸ਼ਨ ਸੈਟੇਲਾਈਟ ਸਿਸਟਮ ਲਗਾ ਲਓ ਤੁਸੀਂ ਹੈਗਾ ਸਾਡਾ। ਅਤੇ ਜੀ ਪੀ ਐਸ ਦੇ ਨਾਲ ਅਸੀਂ ਜਿਵੇਂ ਹੁਣ ਅਸੀਂ ਸਪੋਜ਼ ਤੁਸੀਂ ਕਿਸੇ ਦੇ ਘਰ ਜਾਣਾ, ਸਾਨੂੰ ਨਹੀਂ ਪਤਾ ਉਹਦੇ ਘਰ ਦੀ, ਉਹਨੇ ਲੋਕੇਸ਼ਨ ਭੇਜਤੀ, ਅਸੀਂ ਜੀ ਪੀ ਐਸ 'ਤੇ ਲਗਾ ਲਈ, ਅਸੀਂ ਘਰ ਪਹੁੰਚ ਜਾਂਦੇ ਹਾਂ ਸਿੱਧਾ, ਲੋਕਾਂ ਨੂੰ ਵਾਰ ਵਾਰ ਫੋਨ ਕਰਨ ਦੀ ਲੋੜ ਹੀ ਨਹੀਂ ਪੈਂਦੀ ਸਾਨੂੰ। ਇਸ ਤਰ੍ਹਾਂ ਸਾਡਾ ਜਿਹੜਾ ਜੀ ਪੀ ਐਸ ਸਿਸਟਮ ਹੈ ਸਾਡੀ ਮਦਦ ਕਰਦਾ ਹੈ। ਅਤੇ ਇਹ ਜਿਹੜਾ ਹੈਗਾ ਵੀ ਜਰਨੀ ਜਿਹੜੀ ਹੈ ਸਾਡੀ ਬਹੁਤ ਈਜ਼ੀ ਹੋ ਗਈ ਹੈ ਇਹਦੇ ਨਾਲ। ਠੀਕ ਹੈ, ਇਹਦੇ ਸਾਡੇ ਕੋਲ ਐਡਵਾਂਟੇਜਸ ਕੀ ਹੈ? ਰੀਅਲ ਟਾਈਮ ਟਰੈਕਿੰਗ, ਠੀਕ ਹੈ, ਉਸ ਤੋਂ ਬਾਅਦ ਟ੍ਰਿਪ ਹਿਸਟਰੀ, ਜਿੱਥੇ ਤੁਸੀਂ ਸਪੋਜ਼ ਤੁਸੀਂ ਜਾ ਚੁੱਕੇ ਹੋ, ਤੁਹਾਡੇ ਫੋਨ ਦੇ ਵਿੱਚ ਸਾਰੀ ਟ੍ਰਿਪ ਹਿਸਟਰੀ ਪਈ ਹੋਊਗੀ, ਤੁਸੀਂ ਕਿਹੜੇ ਟਾਈਮ, ਕਿੰਨੇ ਟਾਈਮ 'ਤੇ ਤੁਸੀਂ ਕਿਹੜੀ ਜਗ੍ਹਾ 'ਤੇ ਸੀਗੇ, ਹੈ ਨਾ। ਅਲਰਟਸ ਸਾਡੇ ਕੋਲ ਆਉਂਦੇ ਨੇ, ਲੇਟੈਸਟ ਕਰੰਟ ਅਲਰਟਸ ਆਉਂਦੇ ਨੇ, ਉਹ ਸਾਡੇ ਕੋਲ ਜੀ ਪੀ ਐਸ ਦੇ ਥਰੂ ਆਉਂਦੇ ਨੇ।
ਇਹਦਾ ਮਤਲਬ ਹੈ ਐਨੀ ਟਾਈਮ ਐਨੀ ਵੇਅਰ ਅਸੈਸ, ਕਿਤੇ ਵੀ ਕਿਸੇ ਵੀ ਜਗ੍ਹਾ ਤੇ ਤੁਸੀਂ ਅਸੈਸ ਲੈ ਸਕਦੇ ਹੋ। ਠੀਕ ਹੈ, ਉਸ ਤੋਂ ਬਾਅਦ ਜੀਓ ਫੈਂਸਿੰਗ ਆ ਗਈ ਇਹਦੇ ਵਿੱਚ, ਤੇ ਨੈਕਸਟ ਹੈਗਾ ਈਜ਼ੀ ਟੂ ਯੂਜ਼ ਯੂਜ਼ਰ ਫਰੈਂਡਲੀ ਇੰਟਰਫੇਸ। ਇਹ ਸਾਰੀਆਂ ਜਿਹੜੀਆਂ ਨੇ ਜੀਪੀਐਸ ਦੇ ਐਡਵਾਂਟੇਜਸ ਨੇ। ਨੈਕਸਟ ਬੇਟਾ ਆ ਜਾਂਦਾ ਤੁਹਾਡਾ ਐਂਡਰਾਇਡ ਟੈਕਨੋਲੋਜੀ, ਜਿਹੜੀ ਕਿ ਅਸੀਂ ਅੱਜ ਕੱਲ੍ਹ ਮੋਬਾਈਲ ਫੋਨਸ ਯੂਜ਼ ਕਰ ਰਹੇ ਹਾਂ। ਐਂਡਰਾਇਡ ਟੈਕਨੋਲੋਜੀ ਇੱਕ ਬਹੁਤ ਹੀ ਵਧੀਆ ਓਪਰੇਟਿੰਗ ਸਿਸਟਮ ਹੈ ਜਿਹੜਾ ਮੋਬਾਈਲਾਂ 'ਚ ਅੱਜ ਕੱਲ੍ਹ ਅਸੀਂ ਵਰਤ ਰਹੇ ਹਾਂ। ਠੀਕ ਹੈ, ਹਰ ਹੈਂਡਸੈਟ ਦੇ ਵਿੱਚ ਮੋਸਟਲੀ ਐਂਡਰਾਇਡ ਫੋਨ ਹੀ ਅਸੀਂ ਯੂਜ਼ ਕਰਦੇ ਹਾਂ। ਠੀਕ ਹੈ, ਇਹਦੀਆਂ ਐਡਵਾਂਟੇਜਸ ਕੀ ਹੈ ਵੀ ਇੱਕ ਤਾਂ ਇਹ ਜਿਹੜੀ ਸਪੋਰਟ ਕਰਦੇ ਹੈ ਡਿਫਰੈਂਟ ਮੀਡੀਆ ਪਲੇਟਫਾਰਮ ਨੂੰ, MP3, MP4 ਕੋਈ ਵੀ, ਹੈ ਨਾ, ਮਲਟੀ ਟਾਸਕਿੰਗ ਹੈ, ਮਲਟੀ ਟਾਸਕਿੰਗ ਈਜ਼ੀ ਅਸੈਸ ਹੈ ਬੜਾ, ਅਤੇ ਇਹਦੇ ਵਿੱਚ ਜਿਹੜੇ ਹੈਗੇ ਨੇ ਉਹ ਸਾਰੇ ਸਪੋਰਟ ਕਰਦੇ ਨੇ ਵਿੰਡੋਜ਼, ਮੈਕ ਅਤੇ ਲਾਇਨੈਕਸ ਪਲੇਟਫਾਰਮ। ਇਹ ਐਂਡਰਾਇਡ ਸਿਸਟਮ ਜਿਹੜਾ ਬਹੁਤ ਹੀ ਜ਼ਬਰਦਸਤ ਸਿਸਟਮ ਹੈ ਜਿਹੜਾ ਅੱਜ ਦੀ ਡੇਟ ਦੇ ਵਿੱਚ ਹਰ ਚੀਜ਼ ਨੂੰ ਸਪੋਰਟ ਕਰ ਰਿਹਾ, ਹਰ ਇੱਕ ਚੀਜ਼ ਅਸੀਂ ਇਹਦੇ ਨਾਲ ਯੂਜ਼ ਕਰ ਸਕਦੇ ਹਾਂ। ਨੈਕਸਟ ਬੇਟਾ ਆ ਗਿਆ ਤੁਹਾਡੇ ਕੋਲ ਵਰਚੁਅਲ ਰਿਐਲਿਟੀ। ਵਰਚੁਅਲ ਰਿਐਲਿਟੀ ਕੀ ਹੁੰਦੀ ਹੈ ਪੁੱਤਰ? ਪਹਿਲਾਂ ਨਾ ਇੱਕ ਵਾਰ ਅਸੀਂ ਸਕੂਲ ਤੋਂ ਇੱਕ ਵਾਰ ਅਸੀਂ ਗਏ ਸੀ, ਉਹਦੇ ਵਿੱਚ ਨਾ 3D ਇਫੈਕਟ ਸੀਗੇ, ਅਤੇ ਸਾਨੂੰ ਕਹਿੰਦੇ ਵੀ ਜੇ ਤੁਹਾਨੂੰ ਅਸੀਂ ਦਿਖਾਵਾਂਗੇ ਤੁਹਾਨੂੰ ਐਂ ਲੱਗੂਗਾ ਵੀ ਅਸਮਾਨ ਦੇ ਵਿੱਚ ਫਿਰਦੇ ਹਾਂ। ਉਹ ਚੀਜ਼ ਬੇਟਾ ਹੁਣ ਸਾਡੇ ਬਿਲਕੁਲ, ਉਦੋਂ ਤਾਂ ਬਹੁਤ ਹੀ ਅਨਕੋਮਨ ਜੀ ਸੀ, ਮਤਲਬ ਸਾਨੂੰ ਬੜਾ ਬਹੁਤ ਅਜੀਬ ਲੱਗਿਆ ਸੀ ਕਿ ਆਹ ਕੀ ਹੋਇਆ ਸਾਡੇ ਨਾਲ, ਸਾਨੂੰ ਤਾਂ ਐਂ ਲੱਗਿਆ ਅਸੀਂ ਅਸਮਾਨ 'ਚ ਫਿਰਦੇ ਹਾਂ। ਅਤੇ 3D ਇਫੈਕਟਸ ਅੱਜ ਕੱਲ੍ਹ ਤੁਸੀਂ ਤਾਂ ਮੈਨੂੰ ਲੱਗਦਾ ਛੋਟੇ ਛੋਟੇ ਬੱਚਿਆਂ ਨੂੰ ਪਤਾ ਹੋਣਾ ਵੀ 3D ਇਫੈਕਟਸ ਕੀ ਹੈ। 3D ਮੂਵੀਜ਼ ਆਉਂਦੀਆਂ ਨੇ, ਉਹ ਐਂ ਲੱਗਦਾ ਵੀ ਅਸੀਂ ਵੀ ਉੱਥੇ ਵਿੱਚ ਹੀ ਫਿਰ ਰਹੇ ਹਾਂ, ਹੈ ਨਾ, ਉਹ ਸਾਨੂੰ ਰੀਅਲ ਵਰਲਡ ਦੇ ਵਿੱਚ ਲੱਗਦੇ ਹਾਂ ਅਸੀਂ ਫਿਰਦੇ ਹੋਏ, ਦੈਟ ਇਜ਼ ਅ ਵਰਚੁਅਲ ਰਿਐਲਿਟੀ। ਅਤੇ ਇਹ ਵੀ ਇੱਕ ਪਾਰਟ ਹੈ ਸਾਡਾ ਟ੍ਰੈਂਡ ਹੈ ਜਿਹੜਾ ਹੈਗਾ IT ਸੈਕਸ਼ਨ ਦਾ। ਨੈਕਸਟ ਬੇਟਾ ਆ ਗਿਆ ਨੈਨੋ ਟੈਕਨੋਲੋਜੀ। ਨੈਨੋ ਟੈਕਨੋਲੋਜੀ ਕੀ ਹੁੰਦੀ ਹੈ ਪੁੱਤਰ? ਨੈਨੋ ਟੈਕਨੋਲੋਜੀ ਕੰਪਿਊਟਰ ਸਾਇੰਸ ਦਾ ਮਤਲਬ ਨਾ ਇੱਕ ਇੰਜੀਨੀਅਰਿੰਗ ਟਾਈਪ ਪਾਰਟ ਹੈ, ਅਤੇ ਜਿਹਦੇ ਵਿੱਚ ਮਤਲਬ ਜਿਵੇਂ ਕਹਿ ਲਓ ਵੀ ਇਲੈਕਟ੍ਰੋਨਿਕ ਹਿੱਸਿਆਂ ਨੂੰ ਨੈਨੋਮੀਟਰਾਂ ਦੇ ਮਾਪ ਵਿੱਚ ਤਿਆਰ ਕੀਤਾ ਜਾਂਦਾ। ਠੀਕ ਹੈ, ਇਹ ਇੱਕ ਨੈਨੋ ਜਿਹੜੀ ਟੈਕਨੋਲੋਜੀ ਹੈ, ਇਹਦੇ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਸਮਾਰਟਫੋਨ ਵਿੱਚ ਲੱਗਿਆ ਪ੍ਰੋਸੈਸਰ ਵੀ ਇੱਕ ਨੈਨੋ ਟੈਕਨੋਲੋਜੀ ਦੀ ਦੇਣ ਹੈ। ਠੀਕ ਹੈ, ਜਿਹੜਾ ਕਿ ਆਕਾਰ 'ਚ ਬੜਾ ਛੋਟਾ ਹੁੰਦਾ, ਬਹੁਤ ਛੋਟਾ ਜਿਹਾ ਹੁੰਦਾ, ਪਰੰਤੂ ਜਿਹੜਾ ਕੰਪਿਊਟਰ ਵਾਂਗ ਹੀ ਕੰਮ ਕਰਦਾ ਹੈ ਸਾਡੇ ਉਹਦੇ ਵਿੱਚ ਲੱਗਿਆ ਹੋਇਆ ਮੋਬਾਈਲ ਫੋਨਸ ਦੇ ਵਿੱਚ ਸਾਰਿਆਂ 'ਚ। ਇਹਦੇ ਨਾਲ ਕੀ ਹੈ, ਮਤਲਬ ਇੱਕ ਤੇਜ਼ ਅਤੇ ਛੋਟੇ ਨੋਨ ਸਿਲੀਕੋਨ ਅਧਾਰਿਤ ਚਿੱਪ ਕਹਿ ਦਿੰਦੇ ਨੇ ਜਿਹਨੂੰ, ਮੈਮਰੀ ਪ੍ਰੋਸੈਸਰ, ਇਹ ਲੱਗੇ ਹੁੰਦੇ ਹੈ। ਅਤੇ ਉਸ ਤੋਂ ਬਾਅਦ ਇਹ ਹੈਗੇ ਨੇ ਇੱਕ ਟੈਲੀਕੋਮ ਸਵਿੱਚ, ਆਪਟੀਕਲ ਸਵਿੱਚ ਜਿਹੜੇ ਅਸੀਂ ਇਹਦੇ ਵਿੱਚ ਯੂਜ਼ ਕਰਦੇ ਹਾਂ। ਠੀਕ ਹੈ, ਨੈਕਸਟ ਬੇਟੇ ਆ ਗਿਆ ਤੁਹਾਡਾ 5G ਟੈਕਨੋਲੋਜੀ। ਹੁਣ ਤੁਸੀਂ 5G ਟੈਕਨੋਲੋਜੀ ਬਾਰੇ, ਮੈਨੂੰ ਲੱਗਦਾ ਲੇਟੈਸਟ ਹੀ ਚੱਲ ਵੀ ਰਿਹਾ ਕਿ 5G ਟੈਕਨੋਲੋਜੀ ਜਿਹੜੀ ਆ ਉਹ ਆ ਰਹੀ ਹੈ, ਮੋਬਾਈਲ 5G ਮੋਬਾਈਲ ਜਿਹੜੇ ਨੇ ਆ ਗਏ ਨੇ ਮਾਰਕੀਟ ਦੇ ਵਿੱਚ, ਵੀ ਇਹਦੇ ਨਾਲ ਕੀ ਹੈ ਸਪੀਡ ਬਹੁਤ ਤੇਜ਼ ਹੋ ਜਾਏਗੀ, ਹੋਰ ਵੀ ਬੜੀਆਂ ਚੀਜ਼ਾਂ ਜਿਹੜੀਆਂ ਉਹ ਮੋਡੀਫਾਈ ਹੋ ਕੇ ਬੜੀਆਂ ਐਡਵਾਂਸ ਟੈਕਨੋਲੋਜੀ ਦੇ ਵਿੱਚ, ਜਿਵੇਂ HD ਮੂਵੀ 1 ਮਿੰਟ 'ਚ ਡਾਊਨਲੋਡ ਹੋ ਜਾ ਕਰੇਗੀ। ਠੀਕ ਹੈ, ਸਪੀਡ ਬੜੀ ਵੱਧ ਜਾਏਗੀ, ਵੀ ਜਿਵੇਂ ਮਤਲਬ ਕਹਿੰਦੇ ਨੀ ਮੋਬਾਈਲ ਬੜਾ ਫਾਸਟ ਹਰ ਚੀਜ਼, ਜਿਵੇਂ ਆਪਾਂ ਵੀਡੀਓ ਨੂੰ ਟਾਈਮ ਲੱਗਦਾ ਕਿਸੇ ਨੂੰ, ਉਹਦੇ ਨਾਲ ਕੀ ਹੋਏਗਾ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਸਾਡਾ ਬਹੁਤ ਵੱਡਾ ਡਾਟਾ ਜਿਹੜਾ ਉਹ ਇੱਕਦਮ ਡਾਊਨਲੋਡ ਹੋ ਜਾ ਕਰੇਗਾ। ਨੈਕਸਟ ਬੇਟਾ ਆ ਗਿਆ ਤੁਹਾਡਾ ਇੰਟਰਨੈਟ ਆਫ ਥਿੰਗਸ, IoT, ਇੰਟਰਨੈਟ ਆਫ ਥਿੰਗਸ। ਠੀਕ ਹੈ, ਇਹਦੇ ਵਿੱਚ ਇਹ ਇੱਕ ਟੈਕਨੋਲੋਜੀ ਕੀ ਹੈਗੀ ਹੈ ਵੀ ਜਿਹੜੀ ਮਨੁੱਖੀ ਜੀਵਨ ਨੂੰ ਵਧੇਰੇ ਸੁਖਾਲਾ ਕਰ ਦੇਗੀ, ਹੋਰ ਵੀ ਸੁਖਾਲਾ ਕਰ ਦੇਗੀ। ਵੈਸੇ ਤਾਂ ਅਸੀਂ ਬਹੁਤ ਸੌਖੇ ਹਾਂ ਹੁਣ ਵੀ, ਪਰ ਹੋਰ ਵੀ ਆਰਾਮਦਾਇਕ ਜਿਹੜਾ ਉਹ ਇਸ ਸਿਸਟਮ ਜਿਹੜਾ ਲੈ ਕੇ ਆ ਰਿਹਾ ਹੈ। ਅਤੇ ਇਹਦਾ ਕੀ ਉਦੇਸ਼ ਹੈ ਮੇਨ, ਵੀ ਇਹ ਤਕਨੀਕ ਨੂੰ ਸਿਰਫ ਇੰਟਰਨੈਟ ਸਹਿਯੋਗੀ ਉਪਕਰਨ ਜਿਵੇਂ ਸਮਾਰਟਫੋਨ ਹੋ ਗਏ, ਟੈਬਲੇਟ ਹੋ ਗਏ, ਡੈਸਕਟੋਪ ਹੋ ਗਿਆ, ਕੰਪਿਊਟਰ, ਲੈਪਟੋਪ, ਇਹੀ ਕੁਨੈਕਟ ਕਰਨ ਤੱਕ ਹੀ ਸੀਮਿਤ ਨਹੀਂ ਰਹਿਣਗੇ। ਇਹਦੇ ਨਾਲ ਮਤਲਬ ਗੈਰ ਇੰਟਰਨੈਟ ਸਹਿਯੋਗੀ ਕਾਰਨ ਵੀ ਜਿਹੜੇ ਇਹਦੇ ਨਾਲ ਜੁੜ ਜਾਣਗੇ, ਜਿਵੇਂ ਕਿ AC ਹੋ ਗਿਆ, ਫਰਿੱਜ ਹੋ ਗਿਆ, TV ਹੋ ਗਿਆ, ਇਹਨਾਂ ਚੀਜ਼ਾਂ ਨੂੰ ਅਸੀਂ ਆਪਣੇ ਸਮਾਰਟਫੋਨ ਦੇ ਨਾਲ ਕੁਨੈਕਟ ਕਰ ਲਾਂਗੇ। ਠੀਕ ਹੈ, ਇਹ ਸਾਰੀਆਂ ਚੀਜ਼ਾਂ ਹੈਗੀਆਂ IoT ਨਾਲ ਕੁਨੈਕਟਿਡ ਹੈ। ਐਫੀਸ਼ੀਐਂਟ ਰਿਸੋਰਸ ਯੂਟੀਲਾਈਜੇਸ਼ਨ ਜਿਹੜਾ ਇਹਦਾ ਮੇਨ ਹੈਗਾ, ਉਹ ਚੀਜ਼ ਇਹਨੂੰ ਆਉਣਗੇ। ਯੂਜ਼ਫੁਲ ਇਨ ਮੋਨੀਟਰਿੰਗ, ਸਪੋਜ਼ ਤੁਹਾਡਾ AC ਚੱਲ ਰਿਹਾ, ਇਹ ਮਤਲਬ ਮੇਨ ਜਿਹੜਾ ਹੈ CCTV ਕੈਮਰਾ ਦੀ ਤਰ੍ਹਾਂ ਜਿਹੜਾ ਸਾਡੇ ਇਟਸ ਅ ਪਾਰਟ ਹੈ ਇਹਦਾ ਇੱਕ। ਅਤੇ ਇਹ AI ਆਰਟੀਫਿਸ਼ਲ ਇੰਟੈਲੀਜੈਂਸੀ ਨਾਲ ਵੀ ਕੁਨੈਕਟਿਡ ਹੈ। ਠੀਕ ਹੈ, ਟਾਈਮ ਵੀ ਸੇਵ ਕਰੇਗਾ, ਸਿਕਿਉਰਟੀ ਇੰਪਰੂਵ ਕਰੇਗਾ, ਹਿਊਮਨ ਐਫਰਟਸ ਨੂੰ ਮਿਨੀਮਾਈਜ਼ ਕਰ ਦੇਗਾ, ਅਤੇ ਜਿਹੜਾ ਜ਼ਿਆਦਾ ਕੰਮ ਹੈ ਅਸੀਂ ਕੁਨੈਕਟ ਹੋ ਜਾਵਾਂਗੇ ਚੀਜ਼ਾਂ ਦੇ ਨਾਲ। ਅਤੇ ਬਹੁਤ ਵਧੀਆ ਫੀਚਰ ਹੈ ਜਿਹੜਾ ਇਹ ਆ ਰਿਹਾ ਹੈ, ਆਉਣ ਵਾਲਾ ਹੈ। ਠੀਕ ਹੈ, ਤੁਹਾਡੀ ਜ਼ਿੰਦਗੀ ਹੋਰ ਸੁਖਾਲੀ ਬਣਾਉਣ ਲਈ। ਨੈਕਸਟ ਤੁਹਾਡਾ ਹੈਗਾ ਜਿਹੜਾ ਬੇਟੇ, ਉਹ ਹੈ ਮਲਟੀਮੀਡੀਆ ਟੈਕਨੋਲੋਜੀ। ਮਲਟੀਮੀਡੀਆ ਟੈਕਨੋਲੋਜੀ ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਅੱਜ ਕੱਲ੍ਹ ਮਲਟੀਮੀਡੀਆ ਹੀ ਯੂਜ਼ ਹੋ ਰਿਹਾ ਹੈ ਹਰ ਚੀਜ਼ ਲਈ। ਬਿਜ਼ਨਸ ਨੂੰ ਇਨਕਰੀਜ਼ ਕਰਨਾ ਹੈ, ਡਿਜੀਟਲਾਈਜ਼ ਕਰਨਾ ਹੈ ਕਿਸੇ ਚੀਜ਼ ਨੂੰ, ਇਹ ਸਾਰੀਆਂ ਇਹ ਦੇਣ ਹੈ ਮਲਟੀਮੀਡੀਆ ਟੈਕਨੋਲੋਜੀ ਦੀ। ਠੀਕ ਹੈ,
ਤੁਸੀਂ ਹੁਣ ਤੁਸੀਂ ਦੇਖੋ ਜਿਹੜੀ ਸਿੰਗਿੰਗ ਸੀ ਉਹ ਹੁਣ ਐਪਸ ਹੀ ਇਹੋ ਜਿਹੀਆਂ ਆ ਗਈਆਂ, ਤੁਸੀਂ ਆਪਣੀ ਸਿੰਗਿੰਗ ਗਾਓ ਅਤੇ ਉਹਨੂੰ ਇੰਪਰੂਵ ਕਰ ਸਕਦੇ ਹੋ, ਸੁਣ ਸਕਦੇ ਹੋ, ਇੰਨੀਆਂ ਸੋਹਣੀਆਂ ਸੋਹਣੀਆਂ ਐਪਸ ਨੇ ਸਿੰਗਿੰਗ ਦੀਆਂ, ਜਾਂ ਬਹੁਤ ਹੋਰ ਵੀ ਚੀਜ਼ਾਂ ਇਹੋ ਜਿਹੀਆਂ ਹੈਗੀਆਂ, ਇਹ ਦੀਜ਼ ਆਲ ਆਰ ਦਾ ਪਾਰਟ ਆਫ ਮਲਟੀਮੀਡੀਆ ਟੈਕਨੋਲੋਜੀ, ਅਤੇ ਇਹਦੇ ਵਿੱਚ ਕੀ ਹੈ, ਸਿੱਖਣ ਦੀ ਸਮਰੱਥਾ ਵਿੱਚ ਵਾਧਾ ਹੋਇਆ, ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਦਾ, ਆਕਰਸ਼ਕ ਬਣਾ ਦਿੰਦਾ ਚੀਜ਼ਾਂ ਨੂੰ, ਟ੍ਰੇਨਿੰਗ ਖਰਚ ਨੂੰ ਘਟਾਉਂਦਾ, ਜਿਵੇਂ ਹੁਣ ਅਸੀਂ ਪਹਿਲਾਂ ਕੀ ਸੀ, ਟ੍ਰੇਨਿੰਗ ਅਰੇਂਜ ਕਰਦੇ ਸੀ, ਲੋਕ ਉੱਥੇ ਜਾਂਦੇ ਸੀ, ਟ੍ਰੇਨਿੰਗ ਲੈਂਦੇ ਸੀ, ਹੁਣ ਅਸੀਂ ਥਰੂ ਮਤਲਬ ਆਪਣਾ ਔਨਲਾਈਨ ਹੀ ਟ੍ਰੇਨਿੰਗ ਪ੍ਰੋਵਾਈਡ ਹੋ ਜਾਂਦੀ ਹੈ, ਬੜੀਆਂ ਸਾਰੀਆਂ ਬਹੁਤ ਜ਼ਿਆਦਾ ਐਡਵਾਂਟੇਜਿਸ ਨੇ ਇਹਦੀਆਂ ਇਸ ਚੀਜ਼ ਦੀਆਂ ਸਾਡੇ 'ਚ ਮਲਟੀਮੀਡੀਆ ਟੈਕਨੋਲੋਜੀ ਦੀਆਂ। ਉਸ ਤੋਂ ਬਾਅਦ ਬੇਟੇ ਨੈਕਸਟ ਆ ਜਾਂਦਾ ਕਲਾਊਡ ਕੰਪਿਊਟਿੰਗ। ਕਲਾਊਡ ਕੰਪਿਊਟਿੰਗ ਦੇ ਦੋ ਪਾਰਟ ਹੈਗੇ ਹੈ, ਕਲਾਊਡ ਸਟੋਰੇਜ ਅਤੇ ਆਪਣਾ ਕਲਾਊਡ ਜਿਹੜੀ ਪ੍ਰਿੰਟਿੰਗ, ਕਲਾਊਡ ਪ੍ਰਿੰਟਿੰਗ ਐਂਡ ਕਲਾਊਡ ਸਟੋਰੇਜ। ਕਲਾਊਡ ਪ੍ਰਿੰਟਿੰਗ ਦੇ ਵਿੱਚ ਕੀ ਹੈ ਵੀ ਇਹ ਡਿਜੀਟਲ ਡਿਵਾਈਸ ਹੈ, ਜਿਵੇਂ ਕਿ ਸਮਾਰਟਫੋਨ, ਲੈਪਟਾਪ ਅਤੇ ਟੈਬਲੇਟ ਨੂੰ ਪ੍ਰਿੰਟਰ ਨਾਲ ਜੋੜਨਾ, ਠੀਕ ਹੈ। ਅਤੇ ਉਹ ਮਤਲਬ ਤੁਸੀਂ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ, ਸਮਾਰਟਫੋਨ 'ਤੇ ਤੁਸੀਂ ਪ੍ਰਿੰਟਿੰਗ ਦੀ ਕਮਾਂਡ ਦਿਓ, ਉਹ ਪ੍ਰਿੰਟ ਆਊਟ ਜਿਹੜਾ ਉਹ ਨਿਕਲ ਆਏਗਾ ਵਿਦਆਊਟ ਵਾਈਫਾਈ ਕਨੈਕਟ ਕਰਕੇ, ਦੈਟ ਇਜ਼ ਅ ਪਾਰਟ ਆਫ ਕਲਾਊਡ ਕੰਪਿਊਟਿੰਗ। ਔਰ ਕਲਾਊਡ ਸਟੋਰੇਜ ਕੀ ਹੈ, ਜਿਵੇਂ ਤੁਸੀਂ ਆਪਣੀਆਂ ਫਲੈਸ਼ ਡਰਾਈਵ ਯੂਜ਼ ਕਰਦੇ ਹੋ, ਗੂਗਲ ਡਰਾਈਵ ਯੂਜ਼ ਕਰਦੇ ਹੋ, ਤੁਹਾਡੇ ਹੁਣ ਮੋਬਾਈਲ ਤੁਹਾਡਾ ਜਿਹੜਾ ਉਹ ਫਾਰਮੈਟ ਹੋ ਗਿਆ, ਠੀਕ ਹੈ, ਤੁਹਾਡੀਆਂ ਫੋਟੋਗ੍ਰਾਫ ਸਾਰੀਆਂ ਮੋਬਾਈਲ 'ਚ ਸੀ, ਉੜ ਗਈਆਂ, ਨਹੀਂ ਉੜ ਸਕਦੀਆਂ, ਤੁਸੀਂ ਜਿਹਦੇ ਆਪਣੀ ਮੇਲ ਆਈ ਡੀ ਪਾਈ ਹੋਈ ਹੈ ਉਹਦੀ ਗੂਗਲ ਡਰਾਈਵ 'ਚ ਸੇਵ ਕੀਤੀਆਂ ਹੋਈਆਂ, ਤਾਂ ਉਹ ਡਰਾਈਵ ਦੇ ਵਿੱਚ ਸੇਵ ਹੈ। ਉਹ ਡਰਾਈਵ ਕੀ ਹੈ, ਕਲਾਊਡ ਸਟੋਰੇਜ, ਜਿਹੜੀ ਕਿ ਤੁਹਾਨੂੰ ਮੇਲ, ਜਿਹੜੀ ਤੁਹਾਡੀ ਜੀਮੇਲ ਬਣੀ ਹੋਈ ਹੈ ਉੱਥੇ ਜਿਹੜੀ ਤੁਹਾਨੂੰ ਸਟੋਰੇਜ ਸਪੇਸ ਪ੍ਰੋਵਾਈਡ ਕੀਤੀ ਹੋਈ ਹੈ ਉੱਥੇ ਤੁਹਾਡੀਆਂ ਸੇਵ ਰਹਿਣਗੀਆਂ। ਇਹ ਚੀਜ਼ਾਂ ਦਾ ਜਿਹੜਾ ਬਹੁਤ ਜ਼ਿਆਦਾ ਬੈਨੀਫਿਟ ਹੋਇਆ ਕਲਾਊਡ ਕੰਪਿਊਟਿੰਗ ਨਾਲ। ਇਹ ਸਾਰਾ ਬੇਟਾ ਚੈਪਟਰ ਸੀ ਜਿਹੜਾ ਅਸੀਂ ਹੁਣ ਕਵਰ ਕਰ ਚੁੱਕੇ ਹਾਂ, ਠੀਕ ਹੈ। ਅਤੇ ਇਹਦੇ ਵਿੱਚ ਹੁਣ ਕੁਝ ਪੁਆਇੰਟਸ ਨੇ ਬੇਟੇ, ਮੈਨੂੰ ਲੱਗਦਾ ਤੁਸੀਂ ਬਹੁਤ ਇੰਜੋਏ ਕੀਤਾ ਹੋਣਾ ਬੱਚਿਓ, ਅਤੇ ਨੈਕਸਟ ਮੈਂ ਤੁਹਾਨੂੰ ਇਹੀ ਕਹਾਂਗੀ ਵੀ ਤੁਸੀਂ ਚੈਪਟਰ ਚੰਗੀ ਤਰ੍ਹਾਂ ਪੜ੍ਹ ਲਿਆ, ਹੁਣ ਕੁਝ ਮੇਨ ਪੁਆਇੰਟਸ ਨੇ ਜਿਹੜੇ ਅਸੀਂ ਯਾਦ ਰੱਖਣੇ ਆ, ਜਿਹਦੇ ਬੇਸ 'ਤੇ ਤੁਹਾਡੇ ਅਗਲਾ ਪਾਰਟ ਜਿਹੜਾ ਮੇਰਾ ਹੋਏਗਾ ਬੇਟੇ, ਇਹਦੇ ਕੁਸ਼ਚਨ ਆਨਸਰ ਮੈਂ ਲੈ ਕੇ ਆਊਂਗੀ। ਪਰ ਮੈਂ ਆਸ ਕਰੂੰਗੀ ਕਿ ਤੁਸੀਂ ਇਹ ਵੀਡੀਓ ਸੁਣ ਕੇ ਉਸ ਤੋਂ ਬਾਅਦ ਆਪਣੀ ਅਭਿਆਸ, ਜਿਹੜੀ ਤੁਹਾਡੀ ਕਿਤਾਬ ਹੈ ਉਹਦੇ ਅਭਿਆਸ ਦੇ ਪ੍ਰਸ਼ਨ ਆਪ ਕੱਢ ਕੇ ਉਹਨੂੰ ਆਪ ਪਹਿਲਾਂ ਸੋਲਵ ਕਰਨ ਦੀ ਕੋਸ਼ਿਸ਼ ਕਰਨੀ ਹੈ। ਪਾਰਟ 2 ਮੈਂ ਲੈ ਕੇ ਆਊਂਗੀ ਤੁਹਾਡੇ ਕੋਲ ਇਹਦੇ ਕੁਸ਼ਚਨ ਆਨਸਰਾਂ ਦਾ, ਉਹਨੂੰ ਮੈਂ ਸੋਲਵ ਕਰੂੰਗੀ, ਦੱਸੂੰਗੀ ਤੁਹਾਨੂੰ ਕਿਹੜਾ ਆਨਸਰ ਕਿੱਥੇ ਆਉਣਾ। ਪਰ ਮੈਂ ਤੁਹਾਡੇ ਤੋਂ ਇੱਕ ਚੀਜ਼ ਦੀ ਡਿਮਾਂਡ ਕਰਾਂਗੀ ਬੇਟਾ, ਜੇ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ, ਤੁਸੀਂ ਪਾਰਟ ਸੁਣੀ ਧਿਆਨ ਨਾਲ, ਤੁਸੀਂ ਪਹਿਲਾਂ ਕੁਸ਼ਚਨ ਆਨਸਰ ਆਪ ਸੋਲਵ ਕਰਨੇ ਹੈ, ਤੁਸੀਂ ਫਿਰ ਮੇਰੀ ਦੂਜੀ ਵੀਡੀਓ ਦੇਖਣੀ ਹੈ ਕੁਸ਼ਚਨ ਆਨਸਰ ਵਾਲੀ, ਫਿਰ ਤੁਸੀਂ ਇਹ ਚੈੱਕ ਕਰਨਾ ਵੀ ਤੁਹਾਡੇ ਕਿੰਨੇ ਕੁਸ਼ਚਨ ਠੀਕ ਹੈ, ਕਿੰਨੇ ਗਲਤ ਹੈ, ਠੀਕ ਹੈ। ਜਿਹੜੇ ਕੁਸ਼ਚਨ ਤੁਹਾਡੇ ਠੀਕ ਹੋਣਗੇ, ਤੁਸੀਂ ਆਪਣੀ ਜਿਹੜੀ ਹੈ ਉਹ ਆਪਣੀ ਜਿਹੜੀ ਨੰਬਰਿੰਗ ਹੈ, ਤੁਸੀਂ ਮਾਰਕਿੰਗ ਹੈ ਉਹ ਤੁਸੀਂ ਕਰਨੀ ਹੈ, ਮਾਰਕਿੰਗ ਕਰਕੇ ਤੁਸੀਂ ਦੇਖਣਾ ਤੁਹਾਡੇ ਕਿੰਨੇ ਕੁਸ਼ਚਨ ਠੀਕ ਹੈ, ਕਿੰਨੇ ਗਲਤ ਹੈ। ਉਹ ਤੁਹਾਨੂੰ ਇੱਕ ਮਤਲਬ ਬੜਾ ਵਧੀਆ ਮੈਥਡ ਹੁੰਦਾ ਸਾਨੂੰ ਆਪਣੇ ਆਪ ਨੂੰ ਚੈੱਕ ਕਰਨਾ ਕਿ ਅਸੀਂ ਕਿੰਨਾ ਕੁ ਠੀਕ ਹਾਂ। ਪਹਿਲਾਂ ਉਹ ਤੁਸੀਂ ਆਪ ਕਰੋਗੇ, ਫਿਰ ਤੁਸੀਂ ਮੇਰੀ ਸੈਕਿੰਡ ਪਾਰਟ ਜਿਹੜੀ ਆਏਗੀ ਉਹ ਤੁਸੀਂ ਚੈੱਕ ਕਰਨ ਲਈ ਦੇਖਣੀ ਹੈ, ਠੀਕ ਹੈ। ਅਤੇ ਇਹਦੇ ਵਿੱਚ ਜਿਹੜੇ ਮੇਨ ਪੁਆਇੰਟਸ ਨੇ ਬੇਟੇ, ਉਹ ਸਿਰਫ ਲਰਨ ਕਰਨੇ ਆ, ਤੁਸੀਂ ਦੇਖਣਾ ਵੀ ਆਪਾਂ ਕੀ ਡਿਸਕਸ ਕੀਤਾ। ਪਹਿਲਾ ਪੁਆਇੰਟ ਬੇਟਾ ਬਿਜ਼ਨਸ ਯੂਜ਼ ਆਈਟੀ, ਆਈਟੀ ਦਾ ਕੀ ਯੂਜ਼ ਹੈ ਬਿਜ਼ਨਸ 'ਚ। ਸੈਕਿੰਡ ਵਾਈਫਾਈ ਅਸੀਂ ਕੀ ਇਹਦਾ ਇੱਕ ਫੀਚਰ ਸੀਗਾ। ਤੀਸਰਾ ਬਲੂਟੂਥ, ਈ ਕਾਮਰਸ, ਐਮ ਕਾਮਰਸ, ਐਮ ਕਾਮਰਸ ਇਜ਼ ਅ ਨੈਕਸਟ ਜਨਰੇਸ਼ਨ ਆਫ ਈ ਕਾਮਰਸ। ਨੈਕਸਟ ਹੈ ਬੇਟੇ GPS, GPS ਦੀ ਫੁੱਲ ਫਾਰਮ ਗਲੋਬਲ ਪੋਜੀਸ਼ਨਿੰਗ ਸਿਸਟਮ, ਐਂਡਰਾਇਡ ਓਪਰੇਟਿੰਗ ਸਿਸਟਮ, ਕਲਾਊਡ ਕੰਪਿਊਟਿੰਗ, ਵਰਚੁਅਲ ਰਿਐਲਿਟੀ। ਵਰਚੁਅਲ ਰਿਐਲਿਟੀ ਮਤਲਬ ਰੀਅਲ ਵਰਲਡ ਦੇ ਵਿੱਚ ਅਸੀਂ ਆਪਣੇ ਆਪ ਨੂੰ ਫੀਲ ਕਰਨਾ, ਠੀਕ ਹੈ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਬੇਟਾ, ਤੁਸੀਂ ਪਹਿਲਾਂ ਧਿਆਨ ਨਾਲ ਯਾਦ ਕਰਨੀਆਂ ਨੇ, ਅਤੇ ਉਸ ਤੋਂ ਬਾਅਦ ਕੁਸ਼ਚਨ ਆਨਸਰ ਸੋਲਵ ਕਰਨ ਦੀ ਕੋਸ਼ਿਸ਼ ਕਰਨੀ ਹੈ। ਫਿਰ ਮੇਰਾ ਜਿਹੜਾ ਅਗਲਾ ਪਾਰਟ ਹੋਏਗਾ ਇਹਦੇ ਅਭਿਆਸ ਦੇ ਪ੍ਰਸ਼ਨ ਮੈਂ ਲੈ ਕੇ ਆਊਂਗੀ, ਅਤੇ ਤੁਸੀਂ ਉਹ ਫਿਰ ਆਪਣੇ ਆਪ ਨੂੰ ਦੇਖਣਾ ਕਿ ਤੁਹਾਡੇ ਕਿੰਨੇ ਗਲਤ ਹੈ, ਕਿੰਨੇ ਠੀਕ ਹੈ, ਠੀਕ ਹੈ। ਥੈਂਕ ਯੂ ਬੇਟਾ, ਥੈਂਕ ਯੂ ਸੋ ਮੱਚ ਬੱਚਾ।